माड़ा टाइम कदे नहीं दस आउंदा ते जदों आउंदा ए उदों ही पता लगदा। माड़ा टाइम कदे नहीं दस आउंदा जदों आउंदा ए उदों ही पता लगदा। सियाणे कहिंदे जदों माड़ा टाइम आउंदा उदों ऊठते बैठे नूं भी कुत्ता आण वड़दा। माड़े टाइम ते खाली भी चल जांदी ते निशाना थाणेदार दे सिद्धा जा लगदा। चारे पास्यों वक्त जद होवे माड़ा तो माड़े टाइम का उदों ही पता लगता, माड़े टाइम का उदों ही पता लगता। माड़ा चंगा टाइम साढ़े तो चलता रहिंदा ते माड़े टाइम दियां इह चार लाइनां जिहड़ियां तुहाडे नाल सांझियां कीतियां। वाकई जदों माड़ा टाइम आउंदा उदों पता लगता, अदरवाइज़ आउंदा भी कोई पता नहीं, अचानक ही आउंदा जदों आउंदा। हुण इह भी नहीं पता कीते आना हुंदा तां किस तरह दा आना हुंदा। सो इन्हां लाइनां नाल मैं हाजिर हाँ जगतार सिंह जग्गी। सब तो पहले दस पंजाबी देखने वाले ते पंजाबी मां बोली नूं प्यार करन वाले प्यारे प्यारे पंजाबियों नूं मेरे वल्लों हमेशा ही तरह प्यार भरी सति श्री अकाल नमस्कार आदाब सलाम हैलो है ते नाल नाल बहुत बहुत निघा स्वागत जी अज्ज दे इस लाइव शो दे विच। अज्ज भी गल्लां बातां करांगे नाल नाल कालां लवांगे नाल नाल अनजाण साहब नूं भी अज्ज बेनती करांगे भी उह भी जरूर चाहे थोड़े मिंट वास्ते साडे हाजिर लवाउण ते उह भी हाजिर लवाउण। इक सानूं वार वार काफ़ी फोन जदों इह वैसे मैनूं तां चंगा भी लगता गल चंकी भी लगती वे बहुत के साडे जिहड़े दर्शक ने वो सिर्फ दर्शक नहीं है प्रोग्राम देखिया भुल गए वाले नहीं है वो एक परिवार के मैंबर ने सारे परिवार के मैंबर ने। जो असी कितने बाहर अंदर मिलते हैं कोई ईवेंट होंगी या कोई नगर कीर्तन हों सारे बड़े प्यार मिलते तो इं सची मुच परिवार के मैंबर लगते। उदू भी उत्तों की गल यह है भी जदों कोई कालर चार दिन कॉल नहीं करता तो साडे दर्शक उदों ही फोन करके पुछण लग पैंदे ने कि उन्होंने कॉल क्यों नहीं की। हुण काफ़ी दिनों तो ज्ञान सिंह जी बारे पुछ रहे थे ज्ञान सिंह जी ने गल हुई मेरी फोन पर तो कहते वैसे ही उदा ही एक तो लेट लूट हो जाएगा तो एक फिर थोड़ा जहा कई बार ढिले मठे भी माड़ा मोटा हो जाने पर कोई ऐसी गल नहीं बिल्कुल सही ने। सो ये चंगी गल आ कि साडे दर्शक एक दूजे का फिक्र करते हैं। एक फिर मतलब कदों मैं पिछले साल असी मार्च के शुरू किया स्टूडियो तो मार्च तो बाद छेती ही एक प्रोग्राम यहोजा इतों करना पिया जो रोज़ अपडेट करते रोज़ कोविड दीयां गल्लां करदे सी कदों इहदी वैक्सीन आउणी कदों की होना फलाना तिमकड़ा तो वह करदे कराउंदे हैल्पलाइन शुरू किया प्रोग्राम तो बहुत सारे लोगों की हैल्प होई भी उदों उदू बाद इहनूं असीं जस लाइव शुरू करता सीगा। तो चिंता यही सी भी इहदी दवाई कदों आऊ। चलो दवाई भी आ गई तो उदू बाद यह हो गया दवाई लवाउणियां शुरू करतीआं। हुण पोजीशन फिर उही आ गई एक बारी अवेयर करन वाली भाई ਸਾਡੇ ਪੰਜਾਬੀਆਂ ਦੀ ਖਾਸ ਤੌਰ 'ਤੇ ਗੱਲ ਕਰੀਏ ਪੰਜਾਬੀ ਹੁਣ ਤੁਸੀਂ ਪ੍ਰੋਗਰਾਮ ਦੇਖਦੇ ਹੋ ਪੰਜਾਬੀ ਚਾਹੇ ਪਾਕਿਸਤਾਨ ਦੇ ਪੰਜਾਬੀ ਹੋ ਚਾਹੇ ਕਿਤੇ ਉਹਦੇ ਪੰਜਾਬੀ ਹੈਗੇ ਪੰਜਾਬੀ ਸਾਰੇ ਪ੍ਰੋਗਰਾਮ ਦੇਖਦੇ ਹੈਗੇ ਨੇ। ਹੋਰ ਨਾਈਜੀਰੀਆ ਵਾਲਿਆਂ ਨੂੰ ਤਾਂ ਮੇਰੇ ਖਿਆਲ ਦੇਖਣ ਆ ਰਹੇ ਉਹਨਾਂ ਨੂੰ ਤਾਂ ਗੱਲ ਸੁਣਨੀ ਨਹੀਂ ਹੈਗੀ। ਚਲੋ ਆਪਾਂ ਘੱਟੋ ਘੱਟ ਜਿੰਨੇ ਕੁ ਪ੍ਰੋਗਰਾਮ ਦੇਖਦੇ ਸੁਣਦੇ ਆਂਢ ਗਵਾਂਢ ਹੈਗੇ ਆ ਜਾਂ ਦੋਸਤ ਰਿਸ਼ਤੇਦਾਰ ਮਿੱਤਰ ਕਿਤੇ ਵੀ ਬੈਠੇ ਦੁਨੀਆ ਦੇ ਵਿੱਚ ਅਸੀਂ ਜ਼ਰੂਰ ਇਸ ਗੱਲ ਪਿੱਛੇ ਅਵੇਅਰ ਕਰੀਏ ਕੇਸ ਜਿਹੜੇ ਇੱਕਦਮ ਵਧਣੇ ਸ਼ੁਰੂ ਹੋ ਗਏ ਫਿਰ ਕੋਵਿਡ ਦੇ ਔਰ ਡੈਲਟਾ ਵੈਰੀਐਂਟ ਦੀ ਜਿਹੜੀ ਗੱਲ ਹੋ ਰਹੀ ਹੈ ਉਹ ਤੋਂ ਵੀ ਕਹਿੰਦੇ ਬੜੇ ਬਚਾਅ ਦੀ ਲੋੜ ਹੈਗੀ ਆ। ਉਹ ਜਿਨ੍ਹਾਂ ਨੂੰ ਵੈਕਸੀਨ ਲੱਗੀ ਹੈ ਉਹਨਾਂ ਨੂੰ ਜ਼ਿਆਦਾ ਕੁਛ ਨਹੀਂ ਕਹਿੰਦਾ ਮਾੜਾ ਮੋਟਾ ਚੁੰਡੀਆਂ ਚੰਡੀਆਂ ਵੱਢ ਕੇ ਮੁੜ ਜਾਂਦਾ ਪਰ ਜਿਹਦੇ ਵੈਕਸੀਨ ਨਹੀਂ ਲੱਗੀ ਤਾਂ ਉਹਨੂੰ ਉਹ ਜ਼ਿਆਦਾ ਖਤਰਨਾਕ ਆ। ਇਸ ਕਰਕੇ ਅੱਜ ਦੇ ਕੇਸ ਅਗਰ ਗੱਲ ਕਰੀਏ ਤਾਂ 1 ਲੱਖ ਤੋਂ ਉੱਤੇ ਲਗਭਗ 1,10,000 ਦੇ ਕਰੀਬ ਅੱਜ ਕੇਸ ਅਮੈਰੀਕਾ ਦੇ ਵਿੱਚ ਆਏ ਨੇ। ਸੋ ਭਾਈ ਆਏ 97% ਕੇਸ ਉਹੀ ਨੇ ਵਾਰ ਵਾਰ ਅਸੀਂ ਜਿਹੜੇ ਕਹਿ ਰਹੇ ਹਾਂ ਕਿ ਜਿਨ੍ਹਾਂ ਨੂੰ ਕੋਵਿਡ ਨਹੀਂ ਲੱਗੀ। ਹੁਣ ਪਹਿਲਾਂ ਨਾ ਅਸੀਂ ਜਦੋਂ ਸ਼ੁਰੂ ਪ੍ਰੋਗਰਾਮ ਕਰਦੇ ਹੁੰਦੇ ਤਾਂ ਬੜੀਆਂ ਕਾਲਾਂ ਆਉਣੀਆਂ ਉਹ ਐਵੇਂ ਮਾਰੀ ਜਾਂਦੇ ਜੀ ਕਿਹੜਾ ਇੱਥੇ ਕੋਵਿਡ ਆ ਕਿਹੜਾ ਕਰੋਨਾ ਕੌਣ ਨਹੀਂ ਮੈਂ ਤਾਂ ਕਦੇ ਦੇਖਿਆ ਨਹੀਂ ਸਾਡੇ ਤਾਂ ਕਿਸੇ ਰਿਸ਼ਤੇਦਾਰ ਨੂੰ ਹੋਇਆ ਨਹੀਂ ਸਾਨੂੰ ਤਾਂ ਪਤਾ ਨਹੀਂ ਕਰੋਨਾ ਕੀ ਹੁੰਦਾ ਤੁਸੀਂ ਉਵੇਂ ਡਰਾਈ ਜਾਂਦੇ ਬੈਠੇ ਟੀਵੀ 'ਤੇ ਪਰ ਹੌਲੀ ਹੌਲੀ ਭਾਈ ਉਹਨੇ ਸਾਰਿਆਂ ਨੂੰ ਦੱਸਣਾ ਸ਼ੁਰੂ ਕਰਤਾ ਸੀ ਫਿਰ ਕੌਣ ਕਿਹਦਾ ਰਿਸ਼ਤੇਦਾਰ ਅਤੇ ਕੌਣ ਨਹੀਂ ਹੈ ਉਹ ਆਪਾਂ ਸਾਰਿਆਂ ਨੇ ਦੇਖਿਆ ਵੀ ਹੈ ਅਤੇ ਭੁਗਤਿਆ ਵੀ ਹੈ ਤਕਰੀਬਨ ਜੇ ਅਗਰ ਦੇਖੀਏ ਤਾਂ ਵੈਕਸੀਨ ਜਿਹੜੀ ਆ ਵੈਕਸੀਨ ਦੀ ਗੱਲ ਕਰਦੇ ਹਾਂ 97% ਉਹੀ ਹੈ ਜਿਹਨਾਂ ਨੂੰ ਵੈਕਸੀਨ ਨਹੀਂ ਲੱਗੀ ਦਵਾਈ ਟੀਕਾ ਜਾਣੀ ਕਿ ਜਿਹਨੇ ਨਹੀਂ ਲੱਗਾ। ਸੋ ਅਸੀਂ ਇਹ ਗੱਲ ਪਹਿਲਾਂ ਕਰਦੇ ਹੁਣ ਡੈਲਟਾ ਵੈਰੀਐਂਟ ਦੀ ਵੀ ਇਹੀ ਕਹਿ ਰਹੇ ਗੱਲਬਾਤ ਕਹਿਣ ਸੁਣ 'ਚ ਆ ਰਹੀ ਹੈ ਲੋਕ ਡਰਦੇ ਡੁਰਦੇ ਹੈ ਨਹੀਂ ਘੱਟ ਹੀ ਆ ਬਈ ਭਾਈ ਕਿਹੜਾ ਕੋਈ ਨਹੀਂ ਹੈਗਾ ਹਜੇ ਉੱਦਾਂ ਹੀ ਆ ਊਂ ਹੀ ਡਰਾ ਰਹੇ ਨੇ ਤਾਂ ਕਿ ਲੋਕ ਟੀਕੇ ਲਵਾ ਲੈਣ ਅਤੇ ਪਰ ਜਦੋਂ ਰਾਹ ਪਿਆ ਜਾਣੀ ਹੈ ਜਾਂ ਵਾਹ ਪਿਆ ਜਾਣੀ ਹੈ ਕਹਿੰਦੇ ਉਦੋਂ ਹੀ ਪਤਾ ਲੱਗਦਾ। ਸੋ ਭਾਈ ਬਚਾਅ ਦੇ ਵਿੱਚ ਹੀ ਬਚਾਅ ਆ। ਵੈਸੇ ਅਸੀਂ ਪੰਜਾਬੀਆਂ ਦੀ ਗੱਲ ਕਰੀਏ ਤਾਂ ਸਾਡੇ ਈਵੈਂਟਸ ਜਿਹੜੇ ਨੇ ਬਹੁਤ ਸਾਰੇ ਸ਼ੁਰੂ ਹੋ ਗਏ ਨੇ ਆਉਣ ਵਾਲੇ ਸਮੇਂ ਦੇ ਵਿੱਚ। ਸਤਿੰਦਰ ਸਰਤਾਜ ਦੇ ਸ਼ੋਅ ਹੋ ਰਹੇ ਨੇ ਅਕਤੂਬਰ ਦੇ ਵਿੱਚ ਸਾਡਾ ਮਿਸ ਐਂਡ ਮਿਸਿਜ ਪੰਜਾਬਣ USA ਜਿਹੜਾ 16 ਅਕਤੂਬਰ ਨੂੰ ਹੋ ਰਿਹਾ ਅਤੇ ਪ੍ਰੋਗਰਾਮ ਸਾਰੇ ਉਲੀਕੇ ਹੋਏ ਨੇ ਸਭ ਨੇ। ਯੂਬਾ ਸ਼੍ਰੀ ਨਗਰ ਕੀਰਤਨ ਦੀ ਗੱਲ ਕਰੀਏ ਤਾਂ ਉਹਨਾਂ ਨੇ ਉੱਦਾਂ ਐਂ ਸਿਰ ਤਾਂ ਹਿਲਾ ਤਾ ਵੀ ਹਾਂ ਠੀਕ ਹੈ ਕੋਈ ਨਹੀਂ ਪਰ ਹਜੇ ਪੱਕੀ ਪਰਮਿਸ਼ਨ ਜਿਹੜੀ ਹੈ ਉਹਦੀ ਗੱਲਬਾਤ ਵੇਟ ਹੀ ਹੋ ਰਹੀ ਹੈ ਵੀ ਸ਼ਾਇਦ ਸਤੰਬਰ ਦੇ ਆਖਰ ਦੇ ਵਿੱਚ
ਦੇ ਦੇਣਗੇ ਪੱਕੀ ਪਰਮਿਸ਼ਨ ਤੇ ਉਹ ਤਿਆਰੀਆਂ ਤੁਰੀਆਂ ਤਕਰੀਬਨ ਸਭ ਨੇ ਪ੍ਰੰਭ ਲਈਆਂ ਨੇ ਬਈ ਹਰ ਕਿਸੇ ਦੀਆਂ ਜੋ ਚਾਹੇ ਨਗਰ ਕੀਰਤਨ ਦੀ ਅਸੀਂ ਗੱਲ ਕਰੀਏ ਚਾਹੇ ਅਸੀਂ ਸ਼ੋਆਂ ਦੀ ਗੱਲ ਕਰੀਏ ਚਾਹੇ ਅਸੀਂ ਈਵੈਂਟਸ ਦੀ ਕੋਈ ਗੱਲ ਕਰੀਏ ਸੋ ਸਾਰੇ ਇਹ ਕੰਮ ਸ਼ੁਰੂ ਹੋ ਗਿਆ ਬੜੀਆ ਵਧੀਆ ਅਤੇ ਦੂਜੀ ਗੱਲ ਇਹ ਆ ਗਈ ਕਿ ਓਲੰਪਿਕ ਦੀ ਅਸੀਂ ਜ਼ਰੂਰ ਗੱਲ ਕਰਨੀ ਬਣਦੀ ਹੈ ਕਾਫੀ ਸਾਡੇ ਮੈਂ ਸੰਭਾਵਨਾਵਾਂ ਨੇ ਸਾਰੀਆਂ ਹਜੇ ਵੀ ਵੱਜੀਆਂ ਹੋਈਆਂ ਬਾਕੀ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜੀਆਂ ਚੀਜ਼ਾਂ ਪਿਛਲੇ 40-50 ਸਾਲ ਦੇ ਵਿੱਚ ਨਹੀਂ ਹੋਈਆਂ ਵੈਸੇ ਤਾਂ ਦੇਖਿਆ ਜਾਵੇ ਤਾਂ ਪਿਛਲੇ 70-75 ਸਾਲ ਤੋਂ ਕਈ ਚੀਜ਼ਾਂ ਐਸੀਆਂ ਜਿਹੜੀਆਂ ਸਰਕਾਰ ਨੇ ਕੀਤੀਆਂ ਹੀ ਨਹੀਂ ਹੈਗੀਆਂ ਜਿਹੜੀਆਂ ਹੋ ਸਕਦੀਆਂ ਸੀ ਅਤੇ ਉਹ ਤਾਂ ਨਹੀਂ ਹੋਣੀਆਂ ਜਾਂ ਕਦੋਂ ਹੁੰਦੀਆਂ ਨਹੀਂ ਹੁੰਦੀਆਂ ਨਹੀਂ ਪਰ ਸਾਡੇ ਭਾਰਤੀ ਲੋਕਾਂ ਨੇ ਇਹ ਸਿੱਧ ਕਰ ਦਿੱਤਾ ਵੀ ਉਹ ਕੁਛ ਵੀ ਕਰ ਸਕਦੇ ਨੇ ਪਾਕਿਸਤਾਨ ਸਾਡਾ ਗੁਆਂਢੀ ਮਿਲਕ ਆ ਉਹਨੂੰ ਕੰਪੇਅਰ ਕਰੀਏ ਉਹਨਾਂ ਦਾ ਮੇਰੇ ਖਿਆਲ ਦੇ ਵਿੱਚ ਇੱਕ ਵੀ ਖਿਡਾਰੀ ਓਲੰਪਿਕ ਦੇ ਵਿੱਚ ਨਹੀਂ ਹੋਇਆ ਕੁਆਲੀਫਾਈ ਹਾਕੀ ਦੀ ਟੀਮ ਤਾਂ ਬਹੁਤ ਦੂਰ ਦੀ ਗੱਲ ਹਾਕੀ ਟੀਮ ਉਹਨਾਂ ਦੀ ਕੁਆਲੀਫਾਈ ਨਹੀਂ ਹੋਈ ਸੋ ਅਸੀਂ ਫਿਰ ਵੀ ਜਿੰਨੇ ਖਿਡਾਰੀ ਗਏ ਉਹਨਾਂ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਉਹਨਾਂ ਨੂੰ ਕੀ ਹੋਰ ਕਰ ਸਕਦੇ ਆ ਇੱਕ ਖਬਰਾਂ ਪੜ੍ਹ ਲਈਏ ਜਾਂ ਮੈਸੇਜ ਪੜ੍ਹ ਲਈਏ ਖਬਰ ਇੱਕ ਹੋਰ ਪੜ੍ਹ ਲੈਂਦੀ ਹਾਂ ਕਿਉਂਕਿ ਉਸ ਖਬਰ ਦੇ ਆਲੇ ਦੁਆਲੇ ਵਿਸ਼ਾ ਵੀ ਹੋਏਗਾ ਇੱਕ ਗਾਣਾ ਬੜਾ ਮਸ਼ਹੂਰ ਸੀਗਾ ਪਹਿਲਾਂ ਸੁਰਿੰਦਰ ਕੌਰ ਜੀ ਹੁਣਾਂ ਨੇ ਗਾਇਆ ਸੀ ਮੇਰੇ ਖਿਆਲ ਉਹ ਬਾਜਰੇ ਦਾ ਸਿੱਟਾ ਨਹੀਂ ਮੈਂ ਤਲੀ 'ਤੇ ਮਰੋੜਿਆ ਰੁੱਸਿਆ ਜਾਂਦਾ ਮਾਹੀਆ ਨਹੀਂ ਮੈਂ ਗਲੀ ਵਿੱਚੋਂ ਮੋੜਿਆ ਇੱਦਾਂ ਜੇ ਕਰਕੇ ਗਾਣਾ ਸੀ ਬਾਜਰੇ ਸਿੱਟਾ ਜਦੋਂ ਸਿੱਟਾ ਯਾਦ ਆਉਂਦਾ ਫਿਰ ਸਿੱਟਣ ਨਾਲ ਨਾਲ ਕਣਕ ਦੇ ਸਿੱਟੇ ਵੀ ਸਾਨੂੰ ਯਾਦ ਆ ਜਾਂਦੇ ਆ ਕਣਕ ਦੇ ਸਿੱਟੇ ਜਦੋਂ ਯਾਦ ਆਉਂਦੇ ਆ ਅਤੇ ਉਹ ਫਿਰ ਇਹੀ ਯਾਦ ਆਉਂਦੇ ਵੀ ਜਦੋਂ ਮਾਰਚ ਅਪ੍ਰੈਲ ਦੇ ਵਿੱਚ ਤਕਰੀਬਨ ਅਪ੍ਰੈਲ ਦੇ ਵਿੱਚ ਪੂਰੀ ਕਣਕ ਪੱਕੀ ਹੁੰਦੀ ਹੈ ਨਾ ਅਤੇ ਉਦੋਂ ਬਾਅਦ ਵੱਢ ਕੇ ਸਿੱਟੇ ਜਿਹੜੇ ਨੇ ਉਹਦੀ ਕਣਕ ਬਣ ਜਾਂਦੀ ਹੈ ਬਾਕੀ ਤੂੜੀ ਬਣ ਜਾਂਦੀ ਹੈ ਜਾਂ ਫਿਰ ਕੰਬਾਈਨਾਂ ਨਾਲ ਵੱਢ ਕੇ ਉਹ ਜਿਹੜੀ ਹੈਗੀ ਆ ਉਹਨੂੰ ਨਾੜ ਜਿਹੜਾ ਹੁੰਦਾ ਅੱਗ ਲਾ ਦੇਈਦਾ ਕਹਿਣ ਤੋਂ ਭਾਵ ਇਹ ਆ ਵੀ ਸਿੱਟੇ ਜਿਹੜੇ ਆ ਉਹ ਸਾਨੂੰ ਅਪ੍ਰੈਲ ਮਈ ਤੱਕ ਵੱਧ ਤੋਂ ਵੱਧ ਦਿਸਦੇ ਨੇ ਮਈ ਤੋਂ ਬਾਅਦ ਸਾਨੂੰ ਸਿੱਟੇ ਜਿਹੜੇ ਕਣਕ ਦੇ ਉਹ ਦਿਸਦੇ ਨਹੀਂ ਹੈਗੇ ਕਿਤੇ ਹਾਂ ਕਿਸੇ ਨੇ ਸਾਂਭ ਕੇ ਰੱਖੇ ਹੋਣ ਕਿਸੇ ਕੰਮ ਵਾਸਤੇ ਫਿਰ ਤਾਂ ਦਿਸ ਸਕਦੇ ਆ ਅਤੇ ਜੇ ਉਦਾਂ ਨਹੀਂ ਮੇਰਾ ਖਿਆਲ ਸਾਡੇ ਦਰਸ਼ਕ ਸਮਝ ਹੀ ਗਏ ਹੁਣ ਜੀ ਕਿਹੜੇ ਕਣਕ ਦੇ ਸਿੱਟਿਆਂ ਦੀ ਮੈਂ ਗੱਲ ਕਰ ਰਿਹਾ ਵੀ ਅਗਸਤ ਮਹੀਨਾ ਸ਼ੁਰੂ ਹੋ ਗਿਆ ਚਲੋ ਜੁਲਾਈ ਐਂਡ 'ਤੇ ਵੀ ਜਿਹੜੇ ਹੈਗੇ ਨੇ ਕਣਕ ਦੇ ਸਿੱਟੇ ਉੱਥੋਂ ਹੀ ਮਿਲ ਸਕਦੇ ਜੇ ਸਾਂਭ ਕੇ ਰੱਖੇ ਹੋਣ ਮੇਰਾ ਖਿਆਲ ਭਾਰਤ ਦੇ ਵਿੱਚ ਕਿਸੇ ਕੋਨੇ 'ਚ ਨਹੀਂ ਐਸੀ ਹੈਗਾ ਵੀ ਜਿੱਥੇ ਕਣਕ ਹੁੰਦੀ ਹੋਊਗੀ ਅਗਸਤ ਦੇ ਵਿੱਚ ਵੀ ਜੁਲਾਈ ਦੇ ਵਿੱਚ ਵੀ ਸਿੱਟੇ ਮਿਲਦੇ ਹੋਣਗੇ ਇਹਦਾ ਮਤਲਬ ਇਹ ਸਿੱਟੇ ਸਾਂਭ ਕੇ ਰੱਖੇ ਸੀ ਵੀ ਕਿਤੇ ਕਿਸੇ ਵੇਲੇ ਪਾਰਲੀਮੈਂਟ ਦੇ ਵਿੱਚ ਕੰਮ ਆਉਣਗੇ ਪਰ ਸਿੱਟੇ ਸਿਆਪਾ ਵੀ ਪਾ ਸਕਦੇ ਇਹ ਵੀ ਬਾਅਦ ਦੇ ਵਿੱਚ ਪਤਾ ਲੱਗਾ ਹੌਲੀ ਹੌਲੀ ਔਰ ਮੈਨੂੰ ਇਹ ਲੱਗਦਾ ਪਹਿਲਾਂ ਚਲੋ ਸਾਰਿਆਂ ਨੂੰ ਸਿੱਟੇ ਦਿੱਤੇ ਹੇਮਾ ਮਾਲਣੀ ਨੂੰ ਦਿੱਤਾ ਸਿੱਟਾ ਇੱਕ ਕਣਕ ਦਾ ਫੜਾਇਆ ਬੜੇ ਪਿਆਰ ਦੇ ਨਾਲ ਸਾਰਿਆਂ ਨੂੰ ਅਤੇ ਉਦੋਂ ਬਾਅਦ ਜਾਂ ਤਾਂ ਰਵਨੀਤ ਬਿੱਟੂ ਨੂੰ ਸਿੱਟਾ ਸੁੱਟਾ ਦੇਣ ਲੱਗੇ ਹੋਣੇ ਹਰਸਿਮਰਤ ਜੀ ਜਾਂ ਪਤਾ ਨਹੀਂ ਕੀ ਹੋਣਾ ਉਦੋਂ ਬਾਅਦ ਸਿਆਪਾ ਉਹਨਾਂ ਦਾ ਉਹ ਪਿਆ ਜੀ ਦਾ ਹਿਸਾਬ ਕੋਈ ਨਹੀਂ ਆਪਾਂ ਟੀ ਵੀ 'ਤੇ ਦੇਖਿਆ ਸੋ ਆਪਾਂ ਇਹਦੇ ਬਾਰੇ ਵੀ ਗੱਲਬਾਤ ਕਰਾਂਗੇ ਨਾਲ ਦੀ ਨਾਲ ਬਾਜਰਾ ਸਿੱਟਾ ਕਣਕ ਦਾ ਸਿੱਟਾ ਇੱਕ ਦੋ ਸਵਾਲ ਜੇ ਨੇ ਥੋੜ੍ਹੇ ਤੁਹਾਡੇ ਪੜ੍ਹ ਲਈਏ ਇੱਕ ਚਲੋ ਰਵੀ ਕੁਮਾਰ ਸਾਡਾ ਜਿਹੜਾ ਹੈ ਜੀ ਰਵੀ ਕੁਮਾਰ ਦਾਈਆ ਉਹ ਫਾਈਨਲ ਦੇ ਵਿੱਚ ਪਹੁੰਚਿਆ 57 ਕਿਲੋ ਦੀ ਵੀ ਕੁਸ਼ਤੀ ਦੇ ਵਿੱਚ ਉਹ ਇੱਕ ਖਿਡਾਰੀ ਨੇ ਤਾਂ ਉਹਦੇ ਬਾਂਹ ਦੇ ਇੱਥੇ ਦੰਦੀ ਵੜਤੀ ਐਡਾ ਵੱਡਾ ਚੱਕ ਹੀ ਲਾ ਲਿਆ ਉਹਦਾ ਦੱਸੋ ਕੈਸੀ ਗੱਲ ਹੈ ਅਤੇ ਉਹ ਫਾਈਨਲ ਦੇ ਵਿੱਚ ਪਹੁੰਚਿਆ ਅਸੀਂ ਸਾਰੇ ਖਿਡਾਰੀਆਂ ਵਾਸਤੇ ਦੁਆਵਾਂ ਕਰਦੇ ਹਾਂ ਵਧੀਆ ਸਾਰੇ ਜਿੱਤ ਕੇ ਹੁਣ ਅਮਰੀਕਾ ਦੇ ਬਹੁਤ ਸਾਰੇ ਖਿਡਾਰੀਆਂ ਨੇ ਜਿੱਤੇ ਨੇ ਸੋਨੇ ਦੇ ਮੈਡਲ ਕੈਨੇਡਾ ਵਾਲਿਆਂ ਨੇ ਜਿੱਤੇ ਨੇ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਅੱਛਾ ਜੀ ਪਹਿਲਾ ਸਵਾਲ ਲੈਂਦੇ ਹਾਂ ਬਲਜੀਤ ਕੌਰ ਸਿੱਧੂ ਮਿਲਵਾਕੀ ਤੋਂ ਇਹ ਕਹਿੰਦੇ ਵੀ ਸਾਰੀਆਂ ਪਾਰਟੀਆਂ ਕੁਝ ਨਾ ਕੁਝ ਮੁਫਤ ਦੇਣ ਦਾ ਐਲਾਨ ਕਰ ਰਹੀਆਂ ਨੇ ਪੰਜਾਬ ਦੇ ਵਿੱਚ ਕੀ ਇਹ ਸਹੀ ਆ ਪੰਜਾਬ ਵਾਸਤੇ ਦੇਖੋ ਜੀ ਪੰਜਾਬ ਵਾਸਤੇ ਸਹੀ ਹੋਵੇ ਨਾ ਹੋਵੇ ਪਰ ਇਹਨਾਂ ਲੀਡਰਾਂ ਵਾਸਤੇ ਸਹੀ ਜ਼ਰੂਰ ਹੋ ਜਾਣਾ ਇਹ ਕਿਉਂਕਿ ਜਿਹੜਾ ਸਾਡਾ ਕਾਫੀ ਆਬਾਦੀ ਜਿਹੜੀ ਪੰਜਾਬ ਦੀ ਅਜੇ ਵੀ ਅਸੀਂ ਕਹਿ ਸਕਦੇ ਵੈਸੇ ਅਸੀਂ ਕਹਿੰਦੇ ਪੰਜਾਬ ਅਵੇਅਰ ਹੋ ਗਿਆ ਲੋਕ ਅਵੇਅਰ ਹੋ ਗਏ ਅਸੀਂ ਫੇਸਬੁੱਕ 'ਤੇ ਦੇਖਦੇ ਹਾਂ ਇੱਧਰ ਦੇਖਦੇ ਹਾਂ ਉੱਧਰ ਦੇਖਦੇ ਹਾਂ ਕਿ ਅਵੇਅਰ ਹੋ ਗਿਆ ਪੰਜਾਬ ਸੋਸ਼ਲ ਮੀਡੀਆ ਦੇਖਦੇ ਹਾਂ ਪਰ ਪੰਜਾਬ ਦਾ ਅਜੇ ਵੀ ਮੇਰੇ ਖਿਆਲ ਦੇ ਨਾਲ ਜੇ ਸਾਡੇ ਦਰਸ਼ਕ ਸਹਿਮਤ ਹੋਣ ਮੇਰੇ ਨਾਲ ਮਾੜਾ ਮੋਟਾ ਵੀ ਮੈਂ ਸਹੀ ਹੋਵਾਂ ਤਾਂ ਮੈਨੂੰ ਇਹ ਲੱਗਦਾ ਅਜੇ ਵੀ ਪੰਜਾਬ ਦੇ 40% ਹਿੱਸਾ ਐਸਾ ਹੋਣਾ ਜਿਨ੍ਹਾਂ ਇਲਾਕਿਆਂ ਜਿਨ੍ਹਾਂ ਪਿੰਡਾਂ ਦੇ ਵਿੱਚ ਅਜੇ ਵੀ ਟੈਲੀਫੋਨ ਨਹੀਂ ਪਹੁੰਚੇ ਹੋਣੇ ਮੋਬਾਈਲ ਨਹੀਂ ਪਹੁੰਚੇ ਹੋਣੇ ਐਸੇ ਪਿੰਡ ਅਜੇ ਵੀ ਬਹੁਤ ਸਾਰੇ ਮਿਲ ਜਾਣਗੇ ਫਿਰ ਉਹ ਲੋਕ ਜਿਹੜੇ ਨੇ ਜੀ ਉਹਨਾਂ ਦਾ ਹੈਂਡ ਟੂ ਮਾਊਥ ਆ ਜੀ ਉਹਨਾਂ ਨੂੰ ਜੇ ਪਿੰਡ ਦੇ ਸਰਪੰਚ ਨੇ ਉਹਦੀ ਹੈਲਪ ਕਰਤੀ ਤਾਂ ਉਹਨਾਂ ਨੇ ਉਹਦੀ ਗੱਲ ਮੰਨਣੀ ਉਹਨੂੰ ਕੋਈ ਪਤਾ ਨਹੀਂ ਅਜੇ ਵੀ ਐਸੇ ਪਿੰਡ ਹੋਣਗੇ ਤੁਹਾਡੇ ਵੀ ਹੋਣਗੇ ਪਿੰਡਾਂ ਦੇ ਵਿੱਚ ਜਿਨ੍ਹਾਂ ਨੇ ਸਰਪੰਚ ਦੇ ਕੇ ਵੋਟ ਪਾਉਣੀ ਆ ਜਿਨ੍ਹਾਂ ਨੇ ਕਿਸੇ ਚਾਚੇ ਤਾਏ ਦੇ ਗਏ ਵੋਟ ਪਾਉਣੀ ਆ ਜਿਨ੍ਹਾਂ ਨੇ ਵੋਟ ਜਾਂ ਕਿਸੇ ਨੇ 5-7 ਹਜ਼ਾਰ ਰੁਪਏ ਦੇ ਦਿੱਤਾ ਵੀ ਜਿਨ੍ਹਾਂ ਨੇ ਵਿਚਾਰੇ ਕਹਿੰਦੇ ਯਾਰ 5-7 ਹਜ਼ਾਰ ਨਾਲ ਸਾਡੇ ਹੈ ਅਸੀਂ ਤਾਂ 200 ਰੁਪਈਏ ਨੂੰ ਤਰਸੀ ਜਾਂਦੇ ਹਾਂ ਇਹਨਾਂ ਨੇ ਸਾਨੂੰ 10 ਹਜ਼ਾਰ ਰੁਪਏ ਦੇ ਦਿੱਤਾ ਤਾਂ ਅਸੀਂ ਸਾਡੀ ਵੋਟ ਨਾਲ ਕੀ ਫਰਕ ਪੈਣਾ ਅਤੇ ਉਹਨਾਂ ਨੇ ਫਿਰ ਉਹਨਾਂ ਨੂੰ ਵੋਟ ਪਾਉਣੀ ਆ ਸੋ ਇਹਨਾਂ ਫਰੀ ਦੀਆਂ ਚੀਜ਼ਾਂ ਦਾ ਫਾਇਦਾ ਲੀਡਰਾਂ ਨੂੰ
होएगा कितने ना कितने जरूर लोग भरमाए जाएंगे। अज विशा मेरा ये आले दुआले रहना। दूजी ये गल है भी फ्री इन्होंने उही चीज़ होनी है देनी है जी खाली तो हजम होगी जा किसी की कहते कहते हम पंजाबी दे जबान सड़ जाए किसी लीडर ने किसी पार्टी ने यह क्या क्या हो भी असी एजुकेशन फ्री दें असी विद्या फ्री दें क्योंकि पता भी जिन्हें जे बंद पढ़ लिख गए बच्चे पढ़ लिख गए तो सवाल उन्होंने भी सवाल कर लग जाना किसी ने नहीं किया। ईवन के काफ़ी क्लोज़ बंदे ने दस्या सी भी हरचरण सिंह बराड़ सी जदों मुख्यमंत्री कांग्रेस के तो उन्होंने पिंड का स्कूल पंजवीं तक ही शुरू तो वो किसी ने कहा मुख्यमंत्री साहब तुम मुख्यमंत्री हूँ तो है हूँ तो कुछ भी कर सकते स्कूल घट्टो घट दसवीं तक तो कर दौ पिंड का वो कहते भी उन्होंने जवाब से जे साडे पिंड के लोग पढ़ गए तो साडे घोड़िया नूं पानी कौन पिआऊगा। सो ये चीज़ा अजे भी बहुत वड्डे पद्धर ते पंजाब दा नुकसान कर सकदियां ने फ्री दियां। फ्री दी चीज़ हैल्थ इन्हां ने फ्री नहीं देनी हैगी, एजुकेशन फ्री नहीं देनी हैगी, दाल फ्री देती, बिजली फ्री देती, आ देता वो देता तो वह बिजली फ्री हुण जिहड़े फ्री दा समान आउंदा जिन्हां नूं मिलिया हो तुहाडे किसे जाण पछाण नूं उन्हां नूं पता होऊगा कि फ्री दे समान किदां दा हुंदा विचों गलिया होया कणक ते कणक दे विच सुंडियां पईयां होईयां सुसरी पई वो कणक जिहड़ी मिलदी सीगी। सो जी ये सवाल बहुत खतरनाक आ इत्थे असीं फिर भी कदे जिक्र करांगे। अगला सवाल लैंदे आ जी कश्मीर सिंह धुग्गा साहब यूनियन सिटी ये कहिंदे ने वी मतलब भारत की गल कर लईए जां खास तौर ते पंजाब की गल कर लईए ते पंजाब दे खिडारियों ने बहुत वधिया परफॉर्म किया ओलंपिक दे विच तुहाडे हिसाब नाल होर वधिया परफॉर्म किवें कर सकते सी सीधे लफ्ज़ां दे विच होर मैडल किवें आ सकते सी भारत नूं जां पंजाब। देखो जी ये गल तां अपनी रोज़ चलती रहिंदी आ। मैनू ये लगता भी जे सरकारां 2 साल पहलां भी किसी टूरनामेंट तो 2 साल पहलां भी प्लेयर नज़र रखनी शुरू कर दे तां उन्हां दा पद्धर जिहड़ा किते दा किते हो सकता है। हुण असीं कल भी जिक्र कीता सीगा भी हॉकी दे विच भी ऐसियां खिडारनां ने और जिन्हों को पुछदा नहीं हूँ जी मैडल लैके गई है वो किसी ने जोड़ा सब तो पहला मैडल भारत का जितया कांसी का वो किसी ने फोटो शेयर की है घर बड़ा गरीब जहा घर है तो चा पुंजे बैठ के वो सारिया रोटी खा रहे हो सकता उदू पहल की फोटो हो जे ध्यान देन लग पारा चलो सरकार तो असं बाली उम्मीद नहीं रखते संस्थावान तो ध्यान दे लग लगन संस्थावान ये नहीं कि असी मौके पर आके असी गल करिए भी लू जो मैडल आएगा तो उसमें इन्ना देवे उदू पेल जिहड़ा बंदा ओलंपिक जाण दा चाहवा ना संस्थावां भी उन्हां दा साथ देण तां मैडल किते दी किते कुछ दा कुछ हो सकदा कुछ दा कुछ दुनिया च असीं भी चाइना वांगू गोल्ड मैडल नंबर 1 ते आ सकदे आ। चलो जी सवाल थोड़े जिहे इदां दे ही आ जी कोई नहीं। चलो जसकरन कौर कैंटन तों सियाटल तों इह भी आ भी सवाल इदां दे भी तुहाडे ख्याल दे विच रवनीत बिट्टू ते हरसिमरत बादल दी लड़ाई दे विच कौन जित्तिया। देखे जी उन्हें दोहां चों कोई जित्या नहीं जित्या पंजाब इत्थे भी हारिया ही आ और दोने कमाल की गल है कमाल की गल है भी इन्नी उची उची हिंदी बोल रहे सी ते जे तो एक दूजे ने गल कर रहे से तो पंजाबी भी कर सकते दोनों पंजाबी ने और हिंदी भी ऐसी हिंदी नूं मूहरे लाया सीगा दोहां ने ना मैं कहना हिंदी भी कहिंदी होनी भी अज बाबा बख्श दे मैनूं ते फिर मैं इन्हां कोले नहीं आउंदी और हिंदी मेरे ख्याल इस करके बोल रहे सी उन्हां नूं ए सी भी हिंदी मीडिया उत्थे हैगा तो हमें हिंदी बोलनी चाहिए ताकि हिंदी जो है पूरे भारत में लोग सुनेंगे पर पंजाबी दे विच भी गल हो सकती इन्हां दे विचों कौन जित्या कोई को कौन नहीं जित्या राजनीति की गल ये थोड़ी जी इदा ही हुंदी आ। असी चलो ये बारे बाद गल करते हैं एक दा सवाल होर लैके तो फिर ब्रेक भी लैनी पैनी है तो कहते गगन शर्मा रिवर साइड तो गगन कौर शर्मा चलो कहते जी वोटा आ गई तो लीडर के नवे लारे किहड़े हो सकते ने। देखो जी नवे लारे तो नवे नारे कुछ भी हो सकते हैं ये मैं हूँ ब्रेक से जाने तो पहले थोड़ी देर अंजान साहब ना गल करांगे तो उदू बाद आप जिक्र पूरा करांगे भी की लारे हो सकते तो की है ने अपने सामने आ रहे सारा कुछ पर एक ब्रेक लैनी पैनी है ब्रेक का जो समा पता ही नहीं लगता फटाफट गलों बातों के जो भी उदू बाद कॉल शुरू होंगे उदों भी टाइम का पता ही नहीं लगता जोड़ा घंटे का टाइम मिनटा में निकल जाता ब्रेक लें ब्रेक तो बाद फिर हाज़र होवे जी तो फिर प्रोग्राम इस तरह जारी रखा देखते रहो जस पंजाबी। ब्रेक तो बाद एक बार फिर हाजिर है जी प्रोग्राम का विशा हजे थोड़े जहा दसा बाद दे पर उस तो पहला सरदार अर्जन सिंह जंजाण साहब साढ़े ना फोन लाइन पर जुड़े ने
काफ़ी दिनों बाद मेरे ख्याल पिछले हफ्ते प्रोग्राम रिकॉर्डड सीगा ते उस तो पहला भी शायद एक अद्धा हफ्ता नहीं मिले ते अज उन्हां नाल पहला गल करते हैं उन्हां दे विचार जानते हैं जी उन्हां दी ज्ञान दी गल्लां थोड़ी देर वास्ते सुनते हैं उस तो बाद फिर तुहाड़ी कॉल लवेंगे। वैसे ज्ञान सिंह जी उन्हां दी कॉल अज आ गई है क्योंकि उन्हां दा मैं दस्या सी वी ओह बिल्कुल ठीक ठाक ने उन्हां नाल भी गल करांगे। पहला सरदार अर्जन सिंह जी अंजान साहब जी अंजान साहब पैरी पैना जी बहुत बहुत स्वागत जी। ਹੋਰ ਸੁਣਾਓ ਜੀ ਠੀਕ ਠਾਕ ਜੀ ਕਿਰਪਾ ਚੜ੍ਹਦੀ ਕਲਾ ਸਿਹਤਾਂ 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 ਵਧੀਆ ਜੀ ਬਾਹਰ ਰੰਗ ਲੱਗੀ ਜਾਂਦੇ ਆ। ਵਾਹ ਜੀ ਵਾਹ ਚਲੋ ਰੱਬ ਦਾ ਸ਼ੁਕਰ ਹੈ ਜੀ ਅਤੇ ਮੌਸਮ ਵਗੈਰਾ ਵੀ ਮੈਨੂੰ ਲੱਗਦਾ ਹੁਣ ਹੌਲੀ ਹੌਲੀ ਚੇਂਜ ਹੋਈ ਜਾਂਦਾ। ਹਾਂਜੀ ਹੁਣ ਤਾਂ ਪੂਰਾ ਟਾਈਟ ਆ। ਵਾਹ ਜੀ ਵਾਹ ਚਲੋ ਅਤੇ ਕੀ ਹੈ ਜੀ ਅੱਜ ਸਾਡੇ ਦਰਸ਼ਕਾਂ ਵਾਸਤੇ ਖਾਸ ਉਡੀਕ ਰਹਿੰਦੀ ਹੈ ਜੀ ਸਾਡੇ ਦਰਸ਼ਕਾਂ ਨੂੰ ਤੁਹਾਡੀ ਸੰਗਤ ਨੂੰ ਜੀ ਆਇਆਂ ਨੂੰ ਜੀ ਸੁੱਖਾਂ ਸੁੱਖ ਦੀ ਨੂੰ ਇਹ ਦੇਣ ਆਇਆ ਜੀ ਮੈਨੂੰ ਜੱਗੀ ਦੇ ਜਲਵਿਆਂ ਪੱਟਿਆ ਜੀ ਵਾਹ ਜੀ ਪਤਾ ਮੈਨੂੰ ਹੀ ਜਿੱਦਾਂ ਮੈਂ ਕੱਟਿਆ ਮੈਨੂੰ ਜੱਗੀ ਦੇ ਜਲਵਿਆਂ ਪੱਟਿਆ। ਵਾਹ ਜੀ ਵਾਹ ਵਾਹ ਜੀ ਧੰਨਵਾਦ ਜੀ। ਉਹਦੇ ਨਵੇਂ ਨਵੇਂ ਦੌਰ ਜੋ ਪਵਾਈ ਜਾਣ ਤੌਰ ਜੀ ਪੂਰਾ ਘੰਟਾ ਹੀ ਰਵੇ ਉਹ ਡਟਿਆ ਮੈਨੂੰ ਜੱਗੀ ਦੇ ਜਲਵਿਆਂ ਪੱਟਿਆ ਜੱਗੀ ਦੇ ਜਲਵਿਆਂ ਪੱਟਿਆ ਜੱਗੀ ਇਲਮ ਬਥੇਰੇ ਪੜਿਆ ਤਾਂਹੀਓ ਆਇਆ ਅਮਰੀਕਾ ਵੜਿਆ ਉਹਦੇ ਖੱਟੇ ਮਿੱਠੇ ਬੋਲ ਸਾਰੇ ਖੋਲੀ ਜਾਣ ਪੋਲ ਪਰ ਮੂੰਹ ਨਹੀਂ ਪੰਜਾਬੀ ਵੱਲੋਂ ਵਟਿਆ ਮੈਨੂੰ ਜੱਗੀ ਦੇ ਜਲਵਿਆਂ ਪੱਟਿਆ। ਬਹੁਤ ਮਿਹਰਬਾਨੀ ਜੀ। ਨਹੀਂ ਡਰਾਉਂਦਾ ਤੇ ਨਹੀਂ ਡਰਦਾ ਪੁੱਠੇ ਸ਼ਬਦਾਂ ਰਾਹੀਂ ਕਰਦਾ ਜੀ ਨਿੱਕਾ ਨਿੱਕਾ ਨਿਤ ਘੂਰ ਮੈਥੋਂ ਹੋਈ ਜਾਵੇ ਦੂਰ ਮੈਂ ਫਿਰ ਵੀ ਪਿੱਛੇ ਨਾ ਹਟਿਆ ਮੈਨੂੰ ਜੱਗੀ ਦੇ ਜਲਵਿਆਂ ਪੱਟਿਆ। ਕਿਆ ਬਾਤ ਹੈ ਜੀ। ਮੈਂ ਫਿਰ ਵੀ ਪਿੱਛੇ ਨਾ ਹਟਿਆ ਮੈਨੂੰ ਜੱਗੀ ਦੇ ਜਲਵਿਆਂ ਪੱਟਿਆ। ਵਾਹ ਜੀ ਵਾਹ ਵਾਹ ਜੀ ਵਾਹ ਜੀ ਦੱਸੀ ਜਾਂਦਾ ਗੱਲਾਂ ਨਵੀਆਂ ਪੁਰਾਣੀਆਂ ਜੀ ਗੁੱਤੋ ਗੁੱਤੀ ਹੋਣ ਨਾਂਦਰਾਣੀਆਂ ਜਠਾਣੀਆਂ ਜੀ ਜਿਹੜੀ ਬੋਲੇ ਸਤਨਾਮ ਉਹਨੂੰ ਲੱਖ ਪੜਨਾ ਜੀ ਜਿਹੜੀ ਬੋਲੇ ਸਤਨਾਮ ਉਹਨੂੰ ਲੱਖ ਪ੍ਰਣਾਮ ਜਿਹਨੇ ਅਣਜਾਣ ਤਾਂ ਛੱਟਿਆ ਮੈਨੂੰ ਜੱਗੀ ਦੇ ਜਲਵਿਆਂ ਪੱਟਿਆ ਮੈਨੂੰ ਜੱਗੀ ਦੇ ਜਲਵਿਆਂ ਪੱਟਿਆ ਜੀ। ਬਹੁਤ ਮਿਹਰਬਾਨੀ ਅਣਜਾਣ ਸਾਹਿਬ ਬਹੁਤ ਤੁਸੀਂ ਇੰਨਾ ਮਾਣ ਦਿੰਦੇ ਹੋ ਆਸ਼ੀਰਵਾਦ ਆ ਜੀ ਤੁਹਾਡਾ ਇਹਨਾਂ ਸ਼ਬਦਾਂ ਦੇ ਨਾਲ ਆਪ ਤੇ ਦਰਸ਼ਕਾਂ ਦੇ ਪਿਆਰ ਨੂੰ ਸੀਸ ਝੁਕਾ ਕੇ ਗੁਰੂ ਕੀ ਫਤਿਹ ਅਰਜਾ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਟੀਚਰ ਰਿਟਾਇਰਮੈਂਟ ਹੋ ਗਈ ਤੇ ਉਹ ਕਹਿੰਦਾ ਵੀ ਹੁਣ ਬਥੇਰਾ ਸਮਾਂ ਗਜ਼ਾਰ ਗਿਆ ਪੜ੍ਹਨਾ ਹੁਣ ਕਹਿੰਦਾ ਵੀ ਘਰ ਵਾਲੇ ਨੇ ਭਾਗਾਂ ਲਈ ਮੈਂ ਤਾਂ ਹੁਣ ਨਾ 68 ਦੀ ਤਰ੍ਹਾਂ ਦਰਸ਼ਨ ਕਰਨ ਜਾਣਾ। ਅੱਛਾ ਜੀ। ਉਹ ਕਹਿੰਦੀ ਜੀ ਸਾਧ ਕੇ ਪਰ ਜੇ ਤੁਸੀਂ ਜਾਣਾ ਤੇ ਮੈਂ ਵੀ ਤੇ ਤੇਰਾ ਹੀ ਅੰਨ ਪਾਣੀ ਕਰਦੀ ਰਹੀ ਹੁਣ ਤੇ ਮੈਂ ਕਿਹੜਾ ਹੋਰ ਕੋਲ ਕਿਤੇ ਮੈਨੂੰ ਵੀ ਲੈ ਚੱਲ ਜੀ। ਉਹ ਕਹਿੰਦਾ ਚੰਗਾ ਵੀ ਫਿਰ ਬਣਦੀ ਤੇ ਗੱਲ ਏਦਾਂ ਹੀ ਆ ਜੀ ਫਿਰ ਘਰ 'ਚ ਕੰਮ ਵਾਲੀਆਂ ਹੁੰਦੀਆਂ ਉਹ ਸੇਵਾਦਾਰਨੀ ਵੀ ਪਹੁੰਚ ਗਈ ਉਹ ਕਹਿੰਦੀ ਵੀ ਮੈਂ ਤੇ ਮੈਂ ਵੀ ਗੋਆ ਕੂੜਾ ਤੁਹਾਡਾ ਹੀ ਕਰਦੀ ਸੀ ਮੈਂ ਕਿਹੜਾ ਹੋਰ ਕੋਲ ਕੀਤਾ ਫਿਰ ਮੈਨੂੰ ਵੀ ਲੈ ਚੱਲੋ ਤੁਸੀਂ ਇਕੱਲਿਆਂ ਨਹੀਂ ਜਾਣਾ। ਅੱਛਾ ਜੀ। ਉਹ ਤਿੰਨ ਦਾ ਹੋ ਗਏ ਤੇ ਚੌਕੇ ਨੂੰ ਉਹਨਾਂ 'ਚ ਉਹਦੇ ਘਰ ਅਜ ਭਾਗਵਾਨ ਉਹ ਵੀ ਆ ਗਿਆ ਉਹ ਕਹਿੰਦਾ ਤੁਸੀਂ ਆਪ ਤੇ ਸਕਦਾ ਤਿੰਨ ਜਾਣਾ ਸਲਾਹ ਕਰ ਲਈ ਤੇ ਮੇਰਾ ਕੀ ਕਸੂਰ ਹੈ ਤੇ ਮੈਂ ਵੀ ਇੱਥੇ ਹੀ ਰਾਸ਼ਨ ਪਾਣੀ ਪਹੁੰਚਾਉਂਦਾ ਰਿਹਾ ਸਾਰੀ ਉਮਰ ਜੀ। ਉਹ ਕਹਿੰਦੇ ਵੀ ਚੱਲ ਫਿਰ ਤੂੰ ਹੀ ਚੱਲ ਚੱਲ ਆਪਾਂ ਚਾਰੇ ਜਾਣੇ ਤੇ ਇਹ ਹੁਣ ਯਾਤਰਾ ਨੂੰ ਤੁਰ ਪਏ 68 ਸਟੇਟਸਾਂ ਦੀ ਨੂੰ ਜੀ। ਅੱਗੇ ਨਦੀ ਆ ਗਈ ਤੇ ਨਦੀ ਲੰਘਣੀ ਤੇ ਬੇੜੀ ਚਾਹੀਦੀ ਤੇ ਬੇੜੀ ਤੇ ਦੇਖਦੇ ਬੇੜੀ ਹੈਗੀ ਆ ਤੇ ਬੇੜੀ ਪੱਥਰ ਦੀ ਸੀ ਤੇ ਮਲਾਹ ਉਹਦਾ ਬਾਂਦਰ ਸੀ। ਅੱਛਾ ਜੀ। ਤੇ ਬੇੜੀ ਪਾਣੀ ਵਿੱਚ ਡੁੱਬੀ ਹੋਈ ਤੇ ਉਹ ਵੀ ਸ਼ੇਰ ਉੱਤੇ ਖੜਾ ਵੀ ਉਹ ਕਹਿੰਦਾ ਵੀ ਆਓ ਕਿੱਦਾਂ ਉਹ ਕਹਿੰਦੇ ਵੀ ਪਾਰ ਲੰਘਣਾ ਤੇ ਤੂੰ ਬੇੜੀ ਇੱਥੇ ਲਈ ਬੈਠਾ ਤੇ ਉਹ ਕਹਿੰਦਾ ਵੀ ਫਿਰ ਉਹ ਕਹਿੰਦੇ ਵੀ ਬੇੜੀ ਵੀ ਪੱਥਦੀ ਡੁੱਬੀ ਇਹ ਕਿੱਦਾਂ ਉਹ ਕਹਿੰਦਾ ਵੀ ਬੇੜੀ ਕੁਛ
ਆਪਦੇ ਸਵਾਲ ਚ ਆਉਂਦੀ ਆ ਜੀ। ਉਹ ਕਹਿੰਦੇ ਦੱਸੋ, ਕਹਿੰਦੇ ਵੀ ਜੇ ਤਾਂ ਤੁਸੀਂ ਬੋਲੋਗੇ ਸੱਚ ਤੇ ਇਹ ਬੇੜੀ ਤਰਿਆਊਗੀ ਤੇ ਮੈਂ ਤੁਹਾਨੂੰ ਫਿਰ ਪਾਰ ਕਰ ਦਊਂਗਾ ਤੇ ਉਹਨਾਂ ਦੇ ਮੈਂ ਸਵਾਲ ਤੁਹਾਡੇ ਕੋਲ ਕਰ ਰਿਹਾ ਤੇ ਤੁਸੀਂ ਦੇਖਣਾ ਵੀ ਸੱਚ ਬੋਲਦੇ ਕਿ ਨਹੀਂ। ਜੇ ਸੱਚ ਬੋਲੋਗੇ ਤਾਂ ਬੇੜੀ ਤਰਨੀ ਆ। ਅੱਛਾ ਜੀ। ਹੁਣ ਪਹਿਲਾਂ ਉਹਨੇ ਟੀਚਰ ਸਾਹਿਬ ਨੂੰ ਪੁੱਛਿਆ ਵੀ ਦੱਸੋ ਤੁਸੀਂ ਵਿੱਦਿਆ ਪੂਰੀ ਕਰ ਕੇ ਐਂ ਕਰਤੀ ਵਿਦਿਆਰਥੀ ਆਪਦੇ ਆਪਦੇ ਪੂਰੇ ਜੀ। ਉਹ ਕਹਿੰਦਾ ਜੀ ਮੈਂ ਆਪਦੀ ਟੀਚਰੀ ਤੇ ਪੂਰੀ ਕਰ ਲਈ, ਆਪਦੀ ਰਿਟਾਇਰਮੈਂਟ ਪੂਰੀ ਕਰ ਲਈ, ਪੜ੍ਹਾਈ ਤੇ ਬਥੇਰਾ ਗਿਆ, ਆਪਦੀ ਤਨਖਾਹ ਵੀ ਪੂਰੀ ਲਈ, ਪਰ ਵਿਦਿਆਰਥੀ ਏਦਾਂ ਦਾ ਕੋਈ ਨੀ ਬੰਨਾ ਲਾਇਆ ਜਿਹੜਾ ਆਪਣੇ ਆਪ ਚ ਖੜੋ ਕੇ ਮੁੜ ਕੇ ਪੜ੍ਹਾਇਆ ਕਵੇ ਮੈਂ ਤੇ ਪੂਰਾ ਹੀ ਹਾਂ। ਅੱਛਾ ਜੀ। ਉਹਨੂੰ ਕਿਸੇ ਨੇ ਉਹਨੂੰ ਐਸਾ ਮੁਕੰਮਲ ਕੀਤਾ। ਉਹ ਕਹਿੰਦਾ ਅੱਛਾ। ਫਿਰ ਕਹਿੰਦਾ ਭਾਗਾਂ ਵਾਲੀ ਵੀ ਤੂੰ। ਉਹ ਕਹਿੰਦੇ ਵੀ ਮੈਂ ਵੀ ਤੇ ਸਾਰੀ ਉਮਰ ਇਹਦਾ ਹੀ ਅੰਨ ਪਾਣੀ ਕਰਦੀ ਰਹੀ ਹਾਂ ਜੀ। ਸੁੱਚਾ ਮੈਂ ਵੀ ਇਹਨੂੰ ਕਦੇ ਨੀ ਖੜਾਇਆ, ਪਹਿਲਾਂ ਆਪ ਸਾਹਿਬ ਜੂਠਾ ਮਿੱਠਾ ਹੀ ਖੜਾਉਂਦੀ। ਤੇ ਫਿਰ ਏਦਾਂ ਹੀ ਦੂਜਿਆਂ ਤੋਂ ਪੁੱਛ ਕੇ ਉਹਨੇ ਵੀ ਆਪੋ ਆਪਣੇ ਸੱਚ ਦਾ ਤੇ ਵੀ ਜਿੰਨੀ ਕੁ ਘਾਟ ਸੀ ਉਹਨਾਂ ਵੀ ਪੂਰੀ ਕਰਤੀ ਜੀ। ਤੇ ਬੇੜੀ ਤਰਿਆ ਹੀ। ਹੁਣ ਬੇੜੀ ਚ ਮਲਾ ਬੰਦ ਸਾਹਿਬ ਨੇ ਚਾਰੇ ਬਹਾ ਲੈ ਤੇ ਪਾਣੀ ਵੀ ਚੜਿਆ ਹੋਇਆ ਸੀ ਤੇ ਬੇੜੀ ਵੀ ਲੈ ਕੇ ਤੁਰ ਪਿਆ ਜੀ। ਜਦੋਂ ਅੱਧ ਕ ਜੇ ਗਏ ਪਾਣੀ ਦੇ ਵੀ ਕੱਪੜ ਪੈਂਦੇ ਆ ਤੇ ਹੁਣ ਮਲਾਹ ਸਾਹਿਬ ਉਹਨਾਂ ਨੂੰ ਕਹਿੰਦਾ ਵੀ ਜੇ ਤੁਸੀਂ ਸੱਚ ਬੋਲਿਆ ਤੇ ਮੈਨੂੰ ਵੀ ਤੇ ਸੱਚ ਦੱਸਣਾ ਹੀ ਪੈਣਾ। ਉਹ ਕਹਿੰਦੇ ਵੀ ਹਾਂ ਇਹ ਤੇ ਗੱਲ ਹੈ। ਕਹਿੰਦਾ ਟੀਚਰ ਸਾਹਿਬ ਜੇ ਤੁਸੀਂ ਕੋਈ ਬੰਦਾ ਨੀ ਲਾਇਆ ਸਿਰੇ ਆਪਣੇ ਆਪ ਹੋਣ ਜੋਗਾ ਤੇ ਕਹਿੰਦਾ ਵੀ ਮੰਮੀ ਇੱਥੇ ਲਿਆਣ ਕੇ ਬੇੜੀ ਡਬੋਈ ਆ, ਮੰਮੀ ਕਦੇ ਪਾਰ ਨੀ ਲਾਈ, ਬੇੜੀ ਡਬੋਤੀ ਤੇ ਆਪ ਰਾਏ ਪਾ ਗਿਆ। ਮੈਂ ਵੀ ਨੀ ਕਦੇ ਲਾਇਆ ਸਿਰੇ, ਮੰਮੀ ਕੋਈ ਪਾਰ ਨੀ ਲਾਏ, ਕਹਿੰਦਾ ਮੰਮੀ ਇੱਥੇ ਹੀ ਡਬੋਏ ਆਣ ਕੇ ਜੀ। ਤੇ ਕਹਿਣ ਤੋਂ ਭਾਵ ਆ ਵੀ ਆਪਣਾ ਸਰੀਰ ਵੀ ਸੱਚ ਦੇ ਪੱਲੇ ਬੰਨਿਆ, ਕਿਤੇ ਇਹ ਵੀ ਪੱਥਰਾਂ ਦੀ ਬੇੜੀ ਨਾਲ ਤਾਂ ਨਹੀਂ ਝੂਠ ਦੀ ਨਾ ਭਰਿਆ, ਇਹ ਵੀ ਝੂਠ ਦੀ ਬੇੜੀ ਨਾਲ ਡੁੱਬ ਸਕਦਾ। ਬਿਲਕੁਲ ਜੀ ਬਿਲਕੁਲ, ਪਰ ਲੱਗਦਾ ਨਹੀਂ ਅੱਜ ਕੱਲ੍ਹ ਜੇ ਇਸ ਹਿਸਾਬ ਨਾਲ ਝੂਠ ਬੋਲਿਆ ਜਾਂਦਾ ਹੈ ਤੇ ਉਸ ਹਿਸਾਬ ਨਾਲ ਲੱਗਦਾ ਨਹੀਂ ਵੀ ਝੂਠ ਨਾਲ ਕੋਈ ਫਰਕ ਪੈਂਦਾ ਬੇੜੀ ਨੂੰ। ਚਲੋ ਅੱਗੇ ਅੱਗੇ ਬੇਨਤੀ ਹੈ ਜੀ। ਦਰੁਪਤ ਰਾਜੇ ਦੀ ਬੇਟੀ ਸੀ, ਇਹਦਾ ਨਾਂ ਸੀ ਦਰੁਪਤੀ ਜੀ। ਅਰਜਨ ਨੇ ਇਹਨੂੰ ਜਿੱਤਿਆ, ਪੰਜਾਂ ਨੇ ਇਹਦੇ ਪਾਂਡੋ ਪੰਜੇ ਗੰਧਰਵ ਬਣੇ ਤੇ ਪੰਜਾਂ ਦੀ ਜੀਵਨ ਸਾਥੀ ਬਣੀ ਜੀ। ਜਦੋਂ ਦੁਰਯੋਧਨ ਨੇ ਇਹਨਾਂ ਜਿੱਤ ਕੇ ਤੇ ਇਹਨਾਂ ਨੂੰ 12 ਸਾਲ ਦਾ ਬਨਵਾਸ ਦਿੱਤਾ ਜੀ। 12 ਤੋਂ ਬਾਅਦ ਜਿਹੜਾ 13ਵਾਂ ਸਾਲ ਸੀਗਾ ਉਹ ਸੀਗਾ ਵੀ ਜੇ ਮੈਂ ਤੁਹਾਨੂੰ ਲੱਭ ਲਿਆ ਤੇ 12 ਹੀ ਪੇਜ ਕੱਟਣੇ ਪੈਣਗੇ। ਅੱਛਾ ਜੀ। ਹੁਣ ਜਦੋਂ 13ਵਾਂ ਸਾਲ ਹੋ ਗਿਆ ਤੇ ਉਦੋਂ ਪਾਂਡੂ ਫਿਰ ਰੂਪੋਸ਼ ਹੋ ਗਿਆ, ਜਿਹਨੂੰ ਰੂਪੋਸ਼ ਵੀ ਪਤਾ ਜੰਗਲਾਂ 'ਚ ਤੇ ਹੈਲੀਕਾਪਟਰ ਨਾਲ ਪਤਾ ਲੱਗ ਜਾਂਦਾ ਵੀ ਕਿੱਥੇ ਕੋਈ। ਹਾਂਜੀ। ਜਦੋਂ ਰੂਪੋਸ਼ ਹੋ ਗਏ ਤੇ ਇਹ ਰਾਜੇ ਵਿਰਾਟ ਕੋ ਜਾ ਕੇ ਇਹਨਾਂ ਆਪਦਾ ਨਹੀਂ ਦੱਸਿਆ ਜੀ, ਇਹ ਦੱਸਿਆ ਵੀ ਅਸੀਂ 6 ਮੈਂਬਰ ਆ, ਰਾਜਨ ਤੁਹਾਨੂੰ ਤੇ ਕੰਮ ਦੀ ਆ ਤੇ ਅਸੀਂ ਕੰਮ ਤੁਹਾਡੇ ਘਰ ਦਾ, ਸਾਨੂੰ ਜੇ ਦਿਓ ਤੇ ਅਸੀਂ ਤੁਹਾਡੇ ਘਰ ਦਾ ਨਾ ਸਾਰੇ ਰਾਜ ਦਰਬਾਰ ਦਾ ਪੂਰਾ ਕਰ ਸਕਦੇ ਹਾਂ ਜੀ। ਉਹ ਕਹਿੰਦੇ ਕਿਹੜਾ ਕਿਹੜਾ ਕਰ ਸਕਦੇ ਹਾਂ, ਉਹਦੇ ਵਿੱਚ ਅਰਜਨ ਤੇ ਦਰੂਪ ਉਹਨਾਂ ਦੇ ਰਾਜੇ ਦੀ ਵਿਰਾਟ ਦੀ ਲੜਕੀ ਨੂੰ ਨਿਰਤਕਾਰੀ ਸਿਖਾਉਣ ਲਈ ਲਾਤਾ, ਬਈ ਇਹ ਨਿਰਤਕਾਰੀ ਬਹੁਤ ਵਧੀਆ ਜਾਣਦਾ। ਅੱਛਾ ਜੀ। ਤੇ ਨੁਕਲ ਨੂੰ ਲਾਤਾ ਵੀ ਇਹ ਘੋੜਿਆਂ ਦੀ ਬਹੁਤ ਵਧੀਆ ਸੇਵਾ ਕਰਦਾ ਵਾ ਜੀ। ਤੇ ਜਿਹੜਾ ਭੀਮ ਸੈਨ ਨੂੰ ਵੀ ਇਹ ਲੰਗਰ ਦਾ ਕੰਮ ਬਹੁਤ ਵਧੀਆ ਜਾਣਦਾ ਕਰਨ ਦਾ, ਉਹਨੂੰ ਲਾਂਗਰੀ ਬਣਾਤਾ ਜੀ। ਤੇ ਦਰੋਪਦੀ ਦਾ ਨਾਂ ਉੱਥੇ ਦੱਸਿਆ ਸੁੰਦਰੀ। ਅੱਛਾ ਜੀ। ਸੁੰਦਰੀ ਇਹ ਸਾਡਾ ਮੈਂਬਰ ਜਿਹੜਾ ਸੁੰਦਰੀ ਇਹਦਾ ਨਾਂ ਵਾ, ਇਹ ਗੋਲੀ ਦੀ ਰਾਣੀ ਦੀ ਗੋਲੀ ਬਣ ਕੇ ਤੇ ਉਹਨਾਂ ਦੀ ਸੇਵਾ ਕਰੂਗੀ ਜੀ। ਕੰਮ ਵੰਡ ਲੈ ਸਾਰੇ ਰੂਪ, ਹੁਣ
ਜੇ ਰਾਜੇ ਬਰਾਟ ਨੂੰ ਪਤਾ ਹੋਵੇ ਇਹ ਪਾਂਡਵ ਹੈ ਦਰੋਹਤੇ, ਉਹਨੇ ਤੇ ਉਹਨਾਂ ਨੂੰ ਨਮਸਕਾਰ ਕਰਨੀ ਸੀ ਜੀ। ਹੁਣ ਇਹ ਸਾਰਾ ਭਲੇਖ ਜੇ ਸੀਗਾ, ਉਹ ਨੌਕਰ ਰਹਿ ਪਏ ਤੇ ਉਹਨਾਂ ਰੱਖ ਲਿਆ। ਸਮਾਂ ਬੀਤ ਲਾ, ਆਪੋ ਆਪਣਾ ਕੰਮ ਪੂਰੇ ਜ਼ਿੰਮੇਵਾਰੀ ਨਾਲ ਹੋ ਰਿਹਾ ਵਾ। ਤੇ ਦਰੋਪਦੀ ਸੁਨੱਖੀ ਇੰਨੀ ਸੀ ਵੀ ਉਹਨੂੰ ਜੇ ਬਿਆਨ ਮੈਂ ਕਵਾਂ ਤੇ ਮੈਂ ਨਹੀਂ ਕਰ ਸਕਦਾ, ਉਹਦੀ ਸਰਾਪਣ ਦਾ ਬਿਆਨ ਮੈਂ ਨਹੀਂ ਕਰ ਸਕਦਾ। ਸਮਾਂ ਪਾ ਕੇ ਰਾਜੇ ਵਿਰਾਟ ਦੇ ਸਾਲੇ ਦਾ ਨਾਂ ਆ ਕਰੀਚਕ, ਠੀਕ ਹੈ ਜੀ, ਇਹ ਮਿਲਣ ਆ ਗਿਆ। ਹੁਣ ਮਿਲਣ ਤੋਂ ਤੇ ਇਹ ਪਹਿਲਾਂ ਸਿੱਧਾ ਜੇ ਹੋਇਆ ਤੇ ਇਹ ਭੈਣ ਕੋ ਗਿਆ, ਭੈਣ ਨੂੰ ਮਿਲਦੇ ਚੱਲ ਕੇ ਜੀ। ਜਦੋਂ ਹੁਣ ਭੈਣ ਕੋ ਜਾ ਕੇ ਮਿਲਿਆ, ਸਾਰੇ ਅੱਗਾ ਪਿੱਛਾ ਦੇਖ ਕੇ, ਤੇ ਜਦੋਂ ਇਹਨੇ ਦਰੋਪਦੀ ਨੂੰ ਦੇਖਿਆ ਤੇ ਇਹਦਾ ਦਿਲ ਉਦੋਂ ਡੋਲ ਗਿਆ ਜੀ। ਇਹ ਗੋਲੀ ਇੰਨੀ ਸੁਨੱਖੀ ਜੀ, ਉਹਨੂੰ ਆਵਾਜ਼ ਮਾਰ ਕੇ ਕੋਲ ਬੁਲਾਇਆ। ਹੁਣ ਉਹ ਉਸ ਵੇਲੇ ਗੋਲੀ ਸੀ, ਉਹ ਵੀ ਮਹਿਮਾਨ ਸਮਝ ਕੇ ਅੱਗੇ ਵਧੀ ਜੀ। ਜਦੋਂ ਅੱਗੇ ਵੱਧ ਕੇ ਲਾਗੇ ਆਈ ਤੇ ਫਿਰ ਉਹਨੇ ਕਿਹਾ ਵੀ ਤੈਨੂੰ ਮੇਰੇ ਨਾਲ ਸੰਗ ਕਰਨਾ ਪੈਣਾ, ਮੇਰੇ ਨਾਲ ਜਿੱਥੇ ਮੈਂ ਕਹਿੰਦਾ ਉੱਥੇ ਚੱਲ ਜੀ। ਉਹਨੇ ਜੋ ਮਨ ਆਏ ਸ਼ਬਦ ਆਏ ਹੋਣਗੇ ਉਹ ਆਪਦੀ ਵਿਚਾਰ ਨਾਲ ਦੱਸੇ, ਪਰ ਕਰੀਚਕ ਨੂੰ ਉਹ ਗੱਲ ਉਹਦੀ ਨਾ ਭਰੀ ਤੇ ਉਹਨੂੰ ਫੜਨ ਜਬਰੀ ਪਿਆ ਤੇ ਉਹ ਪਿੱਛੇ ਭੱਜ ਕੇ ਹੋ ਗਈ। ਉਹ ਉਦੋਂ ਵੀ ਭੱਜਿਆ ਮਗਰ ਉਹਦੇ ਜੀ, ਤੇ ਦਰੋਪਦੀ ਭੱਜ ਕੇ ਰਾਜੇ ਵਿਰਾਟ ਦੇ ਦਰਬਾਰ ਚ ਜਾ ਵੜੀ ਜਿੱਥੇ ਉਹਦੀ ਸਭਾ ਲੱਗੀ ਹੋਈ ਸੀ। ਅੱਛਾ ਜੀ। ਕਰੀਚਕ ਵੀ ਮਗਰ ਚਲੇ ਗਿਆ, ਪਰ ਕਰੀਚਕ ਨੇ ਪਰਵਾਹ ਨਹੀਂ ਕੀਤੀ। ਮੱਲੋ ਮੱਲੀ ਦਰੋਪਦੀ ਨੂੰ ਬਾਹੋਂ ਫੜ ਕੇ ਕੇਸਾਂ ਤੋਂ ਵੀ ਫੜ ਕੇ ਖਿੱਚ ਤੁਰਿਆ। ਅੱਛਾ ਜੀ। ਰਾਜੇ ਵਿਰਾਟ ਨੇ ਵੀ ਜਿੱਦਾਂ ਕਹਿੰਦੇ ਤਾਂ ਅੱਖ ਨਹੀਂ ਚੱਕੀ ਵੀ ਆਪਦੇ ਸਾਲੇ ਨੂੰ ਕੁਛ ਕਹਿ ਦਿਆਂ। ਅੱਛਾ ਜੀ। ਨਾ ਹੀ ਕਿਸੇ ਨੇ ਸਭਾ ਚੋਂ ਕਿਹਾ। ਤੇ ਜਦੋਂ ਦਰੋਪਦੀ ਨੇ ਦੇਖਿਆ ਵੀ ਕੋਈ ਵੀ ਨਹੀਂ ਬੋਲਦਾ, ਰਾਜਾ ਵੀ ਨਹੀਂ, ਤੇ ਦਰੋਪਦੀ ਨੇ ਰਾਜੇ ਨੇ ਕਿਹਾ ਰਾਜਾ ਧ੍ਰਿਗ ਰਾਜ ਤੇਰੇ ਨੂੰ ਲਾਹਨ ਤਿਆ, ਤੇਰੇ ਰਾਜ ਨੂੰ ਫਿੱਟ ਮੂੰਹ ਤੇਰੇ ਹਜੇ ਰਾਜੇ ਦਾ ਜੀ। ਪਰ ਰਾਜੇ ਨੂੰ ਕੋਈ ਸ਼ਰਮ ਹਜ਼ਾਰ ਨਹੀਂ ਆਈ ਜੀ। ਉਹ ਸ਼ਬਦ ਮੰਦੇ ਤੋਂ ਮੰਦੇ ਬੋਲੇ, ਧ੍ਰਿਗ ਦਾ ਅਰਥ ਹੁੰਦਾ ਆ ਸੌ ਵਾਰੀ ਮੂੰਹ ਫਟਕਾਰ ਦਿਓ ਤੇ ਇੱਕ ਵਾਰੀ ਕਹਿਣਾ ਹੋਵੇ ਧ੍ਰਿਗ, ਤੇ ਉਹਨੇ ਪਤਾ ਨੀ ਕਿੰਨੀ ਵਾਰੀ ਕਿਹਾ ਤੇਰੇ ਰਾਜ ਨੂੰ ਲਾਹਨ ਤਿਆ, ਤੇ ਤੇਰੇ ਜੀਣ ਨੂੰ ਲਾਹਨ ਤਿਆ, ਤੇਰੀ ਸਭਾ ਨੂੰ ਲਾਹਨ ਤਿਆ, ਤੂੰ ਪਾਪੀ ਰਾਜਾ ਦੁਸ਼ਟ ਰਾਜਾ, ਤੇਰਾ ਰਾਜ ਤੇ ਗਰਕ ਹੋਣਾ ਚਾਹੀਦਾ, ਤੇਰੇ ਸਭਾ ਚ ਸਾਹਮਣੇ ਮੁਟਿਆਰਾਂ ਖਿੱਚ ਕੇ ਲੈ ਜਾਣ। ਉਹਨੇ ਨੀ ਪਾਸਾ ਵਟਿਆ, ਕਰੀਚਕ ਖਿੱਚ ਕੇ ਲੈ ਗਿਆ ਰੋਂਦੀ ਕਲਾਂਦੀ ਨੂੰ ਜੀ। ਹੌਸਲਾ ਧਾਰ ਕੇ ਖਣੀ ਕਿੰਨੀ ਦਲੇਰੀ ਉਹ ਦਰੋਪਦੀ ਜੇ ਉਹ ਕਹਿੰਦੀ ਜੋ ਕਹਿੰਦੀ ਕਹਿੰਦੀ ਕਰੀਚਕ ਬੜੇ ਦਲਾਸੇ ਨੇ, ਕਹਿੰਦੀ ਕਰੀਚਕ ਤੈਨੂੰ ਲੱਜਾ ਨਹੀਂ ਆਉਂਦੀ, ਨਾਲੇ ਮੈਨੂੰ ਬਿਲਾਜ ਕਰਦਾ, ਨਾਲੇ ਆਪ ਆਉਂਦਾ ਸਾਰੀ ਦੁਨੀਆਂ 'ਚ, ਇਹ ਕਿਹੜੀ ਦਿਨਾਈ ਤੇਰੀ ਜੀ। ਤੂੰ ਇੱਦਾਂ ਕਰ ਮੈਨੂੰ ਟਾਈਮ ਦੇ, ਮੈਂ ਆਪੇ ਹੀ ਆਜੂੰਗੀ। ਅੱਛਾ ਜੀ। ਮੈਂ ਆਪ ਤੇਰੇ ਕੋਲ ਆਜੂ, ਮੈਨੂੰ ਟਾਈਮ ਦੇ, ਨਾ ਆਪ ਬੁਲਾਜੋ ਨਾ ਮੈਨੂੰ ਕਰ। ਅੱਛਾ ਜੀ। ਇਹ ਗੱਲ ਕਰੀਚਕ ਨੇ ਮੰਨ ਲਈ ਵੀ ਆਹ ਤਾਂ ਗੱਲ ਠੀਕ ਆ, ਫਿਰ ਤੇ ਮੇਰੀਆਂ ਮਾਨਵਾਈਆਂ ਪੂਰੀਆਂ ਹੋਣਗੀਆਂ ਜੀ। ਹੁਣ ਚਲੇ ਗਈ, ਜੋ ਚਲੇ ਗਈ ਟਾਈਮ ਲੈ ਕੇ ਮੈਨੂੰ ਟਾਈਮ ਦੇ, ਤੇ ਟਾਈਮ ਲੈ ਕੇ ਮੈਂ ਟਾਈਮ ਲੈ ਕੇ ਚਲੇ ਗਈ। ਤੇ ਜਦੋਂ ਜਾ ਕੇ ਹੁਣ ਖਿਲੇ ਖਿਲਾਰੀ ਪਤਾ ਨੀ ਕੀ ਹਾਲ ਹੋਊਗਾ ਵਿਚਾਰੀ ਦਾ ਜੀ। ਤੇ ਪਹਿਲਾਂ ਉੱਥੇ ਅੱਖਾਂ ਖੋਲਣ ਵੀ ਲੱਗੇ ਪਾਂਡਵ ਤੇ ਅਰਜਨ ਨੇ ਇਸ਼ਾਰਾ ਕਰਤਾ ਵੀ ਆਪਾਂ ਰੂਹ ਪੋਛੇ ਹਾਂ। ਅੱਛਾ ਜੀ। ਫਿਰ ਉਹ ਗਏ ਤੇ ਜਦੋਂ ਫਿਰ ਗਏ ਉੱਥੇ ਉੱਥੇ ਗਏ ਜਾ ਕੇ ਰੋਂਦੀ ਦੇਖ ਕੇ ਤੇ ਫਿਰ
ਵੀ ਭੀਮ ਸੈਨ ਉੱਠਿਆ। ਭੀਮ ਸੈਨ ਨੇ ਉੱਠ ਕੇ ਮੋਢੇ 'ਤੇ ਆ ਕੇ, ਦ੍ਰੋਪਦੀ ਹੁਣ ਤੂੰ ਸੰਭਲ, ਦੱਸ ਗੱਲ। ਉਹ ਕਹਿੰਦੀ ਗੱਲ ਕੀ ਦੱਸਾਂ ਭੀਮ, ਮੈਂ ਟਾਈਮ ਲੈ ਕੇ ਆਈ ਹਾਂ, ਮੇਰੀ ਕੋਈ ਛੁੱਟ ਕੇ ਮੇਰੇ ਕੋਲ ਜ਼ੋਰ ਨਾ ਨਹੀਂ ਮੈਂ ਭੱਜਿਆ ਜੀ, ਮੈਂ ਟਾਈਮ ਲੈ ਕੇ ਆਈ ਹਾਂ, ਮੈਂ 12 ਵਜੇ ਟਿਕੀ ਰਾਤ ਨੂੰ ਉਹਦੇ ਕੋਲ ਜਾਣਾ ਹੈ, ਮੈਨੂੰ ਟਾਈਮ ਮਿਲਿਆ, ਹੁਣ ਗੱਲ ਕਰ ਕਿੱਦਾਂ ਮੈਨੂੰ ਸੰਭਾਲ ਸਕਦਾ ਕਿ ਨਹੀਂ। ਹਾਂਜੀ, ਭੀਮ ਸੈਨ ਕਹਿੰਦਾ ਦ੍ਰੋਪਦੀ ਤੂੰ ਹੁਣ ਫਿਕਰ ਨਾ ਕਰ ਜੀ, ਹੁਣ ਅਗਲਾ ਕੰਮ ਕਹਿੰਦਾ ਮੇਰੇ ਜਿੰਮੇ ਰਹਿ ਗਿਆ, ਤੂੰ ਜਿਹੜਾ ਕਰ ਰਹੀ ਆ ਇਹ ਤੇਰੇ ਸ਼ਾਵਰ 'ਚ ਆ। ਹੁਣ ਰਾਤ ਪੈ ਗਈ ਜੀ, ਦ੍ਰੋਪਦੀ ਉੱਥੇ ਟਿਕ ਗਈ ਆ, ਟਿਕਟਕਾ ਹੋ ਗਿਆ ਵਾ, ਭੀਮ ਸੈਨ ਨੇ ਤਿਆਰੀ ਕਰ ਲਈ ਜਾਣ ਦੀ, ਅਤੇ ਮੁੱਕ ਦੀ ਗੱਲ ਕਰੀਏ ਵੀ ਭੀਮ ਸੈਨ ਉਹਨੂੰ ਪੁੱਛਿਆ ਵੀ ਕਿੱਥੇ ਜਾਣਾ, ਉੱਥੇ ਇੱਕ ਬੱਚਿਆਂ ਦਾ ਜਿੱਦਾਂ ਸ਼ਿਵ ਦਿਆਲਾ ਜਾਂ ਹੋਰ ਕੋਈ ਜਗ੍ਹਾ ਬਣੀ ਸੀ, ਉਹ ਜਗ੍ਹਾ ਮੈਂ ਦੱਸ ਗਿਆ ਜੀ, ਉਹ ਨਵੇਕਲੀ ਜਗ੍ਹਾ ਬੱਚਿਆਂ ਦਾ ਕੋਈ ਉੱਥੇ ਸਕੂਲ ਵਗੈਰਾ ਕੋਈ ਇੱਦਾਂ ਦੀ ਜਗ੍ਹਾ, ਉਹਦਾ ਨਾਂ ਮੈਨੂੰ ਵਿਸਰ ਗਿਆ ਹੁਣ, ਉਹ ਜਗ੍ਹਾ ਨਿਯਤ ਕੀਤੀ ਆ, ਉਹਦੇ ਨਾਲ ਉੱਥੇ ਜਾਣਾ ਹੈ। ਭੀਮ ਸੈਨ ਨੇ ਗੱਲ ਸਮਝ ਲਈ, ਥਾਂ ਸਮਝ ਲਿਆ, ਦ੍ਰੋਪਦੀ ਉੱਥੇ ਟਿਕ ਗਈ, ਇਹ ਚਲੇ ਗਿਆ। ਹੁਣ ਉਹ ਤਾਂ ਅੱਗੇ ਹੀ ਉਡੀਕਦਾ ਸੀ, ਜਦੋਂ ਹੁਣ ਮਾੜਾ ਜਿਹਾ ਵਿੜ ਕੇ ਆਈ, ਉਹਨੇ ਦੇਖਿਆ ਵੀ ਆਇਆ ਆ ਗਈ ਆ ਦ੍ਰੋਪਦੀ, ਸੰਦਰੀ ਆ ਗਈ ਆ, ਉਹ ਉੱਠ ਕੇ ਗਾਂਹ ਹੋ ਕੇ ਫੜਨ ਲੱਗਾ, ਜਦੋਂ ਉਹ ਫੜਨ ਲੱਗਾ ਤੇ ਮੋਹਰਿਓਂ ਭੀਮ ਸੈਨ ਨੇ ਫੜ ਲਿਆ ਪਹਿਲਾਂ ਹੀ। ਅੱਛਾ ਜੀ, ਹੁਣ ਉਹ ਤਾਂ ਦੇਖਦਾ ਵੀ ਮੈਂ ਲੇਡੀ ਨੂੰ ਫੜਨਾ, ਤੇ ਉਹਦਾ ਹੁਣ ਆਪਦਾ ਹੱਥ, ਉਹ ਹੁਣ ਉਹ ਤੋਂ ਛੋਟਾ ਰਾ ਨਹੀਂ ਆ ਲੱਗਦਾ, ਵੈਸੇ ਵੀ ਤਕੜਾ ਸੀ ਨਾ ਜੀ ਸਾਰਿਆਂ ਚੋਂ ਵੱਡਾ ਸੀ। ਬੇਅੰਤ ਜੀ ਕ੍ਰੀਚਕ 'ਚ 1000 ਹਾਥੀ ਦਾ ਖਰਚੇ, ਤੇ ਇਹਦੇ 'ਚ ਕਹਿੰਦੀ 10,000 ਹੱਥ ਦਾ ਬਲ ਸੀਗਾ। ਅੱਛਾ ਜੀ, ਜਦੋਂ ਇਹ ਗੱਲ ਹੋਈ ਉਹਨੇ ਦੇਖਿਆ ਵੀ ਆਹ ਕੀ ਬਣਿਆ, ਫੇਕ ਚੁੱਪ ਚਾਪ ਕੇ ਉੱਥੇ ਕਿਹੜਾ ਖੜਕਾ ਹੈ, ਘਸੂਨਿਓ ਘਸੂਨੀ, ਫਿਰ ਇਹ ਉੱਥੇ ਆਪਦਾ ਜੰਗ ਘਸੂਨਿਆਂ ਦਾ ਅਤੇ ਮੁੱਕੀਆਂ ਦਾ ਚੱਲ ਪਿਆ ਦੋਵਾਂ ਦਾ। ਅੱਛਾ ਜੀ, ਇੱਕ ਪੈਰ ਇੱਕ ਸੁਣਿਆ ਤੇ ਧਮਕ ਕਹਿੰਦੇ ਇੱਦਾਂ ਪੈਂਦੀ ਜਿੱਦਾਂ ਕਣ ਕਣਾਂ ਦੀ ਪੈਂਦੀ ਹੁੰਦੀ, ਲਾਗੇ ਲਾਗੇ ਧਮਕ ਪੈਂਦੀ ਸੁਣਦੀ ਸੀ। ਅੱਛਾ ਜੀ, ਇੱਕ ਪੈਰ ਇੱਕ ਸੁਣ ਜੰਗ ਚੱਲਿਆ, ਤੇ ਫਿਰ ਭੀਮ ਸੈਨ ਨੇ ਸੱਟ ਲਿਆ ਕ੍ਰੀਚਕ ਨੂੰ ਥੱਲੇ। ਅੱਛਾ ਜੀ, ਫੇਰ ਕੀ ਸੀ, ਫੇਰ ਕਰਕੇ ਤੇ ਫੇਰ ਲੱਤਾਂ ਬਾਹਾਂ ਮਰੋੜ ਮਰੋੜ ਕੇ ਸਾਰਾ ਉਹਨੂੰ ਧੋਣ ਤੋਂ ਵੀ ਮਰੋੜ ਕੇ ਸਾਰਾ ਗੋਲ ਮੋਲ ਜਿਹਾ ਕਰਕੇ ਘੁਮਾਰਾਂ ਦੇ ਚੱਕਰ ਗਾ ਤੇ ਉੱਥੇ ਛੱਡ ਦਿੱਤਾ। ਅੱਛਾ ਜੀ, ਕੋਈ ਹੱਡੀ ਮੁੰਡੀ ਉਹਦੀ ਨਹੀਂ ਹੁੰਦੀ ਜੀ, ਐਂ ਗੋਲ ਮੋਲ ਕਰਕੇ ਸਿਰ ਵੀ ਉਹਦੇ ਪਿੱਠ 'ਚ ਢੱਕ ਦਿੱਤਾ ਜੀ। ਜੀ, ਤੇ ਆਪ ਚਲੇ ਗਿਆ ਹੁਣ, ਤੇ ਹੁਣ ਸਵੇਰੇ ਜਦੋਂ ਸਾਰੇ ਦੇਖਦੇ ਸਾਰੇ ਭਰਾ ਉਹਦੇ ਤੋਂ ਕਹਿੰਦੇ ਦੇਖਦੇ ਵੀ ਕ੍ਰੀਚਕ ਨਹੀਂ ਦੇਖਦਾ ਅੱਜ, ਵੀ ਕ੍ਰੀਚਕ ਨਹੀਂ ਦੇਖਦਾ ਅੱਜ ਜੀ, ਸਾਰੇ ਦੇਖਦਿਆਂ ਦੋਖਦਿਆਂ ਨੂੰ ਕਹਿੰਦੇ ਵੀ ਪਤਾ ਹੀ ਨਹੀਂ ਲੱਗਦਾ, ਭਾਲਦਿਆਂ ਭਾਲਦਿਆਂ ਤੇ ਫਿਰ ਉਹ ਦੇਖਿਆ ਵੀ ਆਹ ਇੱਕ ਪਤਾ ਨਹੀਂ ਕੁੱਠਮੁੱਠ ਜਿਹਾ ਕੀ ਹੈ, ਜਦੋਂ ਉਹ ਦੇਖਿਆ ਉਹਦਾ ਮੂੰਹ ਖੋਲ੍ਹ ਕੇ ਦੇਖਿਆ ਤੇ ਮੂੰਹ ਦੇ ਕੇ ਕਹਿੰਦੇ ਕ੍ਰੀਚਕ ਹੀ ਆਏ ਤੇ ਜੀ, ਫੇਰ ਕਹਿੰਦੇ ਵੀ ਇਹ ਕਹਿੰਦੇ ਫੇਰ ਕਹਿੰਦੇ ਸੰਦਰੀ ਨੂੰ ਕੱਲ ਖਿੱਚ ਕੇ ਲਿਆ ਤੇ ਉਹ ਕਹਿੰਦੀ ਹੁੰਦੀ ਸੀ ਮੇਰੇ 5 ਗੰਧਾਰ ਪਿਆ, ਇਹ ਸੰਦਰੀ ਨੇ ਚੰਦ ਚੜਾਇਆ। ਹੁਣ ਸ਼ਾਮ ਸੰਦਰੀ ਦੀ ਦ੍ਰੋਪਦੀ ਦੀ ਫੇਰ ਸ਼ਾਮਤ ਆ ਗਈ, ਜਦੋਂ ਸਾਰੇ ਇਕੱਠੇ ਹੋ ਕੇ ਤੇ ਫੇਰ ਕਹਿੰਦੇ ਵੀ ਹੁਣ ਇਹਦਾ ਸੰਸਕਾਰ ਤੇ ਕਰਨਾ ਪੈਣਾ ਹੁਣ, ਤੇ ਵਰਲਾਪ ਹੋਇਆ ਇੰਨਾ ਬੜਾ ਗਿਣਿਆ ਨਹੀਂ ਦੱਸਦਾ, ਜਦੋਂ ਵਰਲਾਪ ਹੋਇਆ ਤੇ ਗਿਣਤੀ ਨਾਲ ਸਾਰਿਆਂ ਨੇ ਫਿਰ ਦ੍ਰੋਪਦੀ ਨੂੰ ਫਿਰ ਫੜ ਲਿਆ। ਅੱਛਾ ਜੀ, ਜੋ ਫੜ ਲਿਆ ਤੇ ਕਹਿੰਦੇ ਕੀ ਆ, ਕਹਿੰਦੇ ਵੀ ਜਦੋਂ ਇਹ ਸੰਸਕਾਰ ਕਰਨਾ ਵਾ ਉਹਦੇ ਨਾਲ ਹੀ ਦ੍ਰੋਪਦੀ ਨੂੰ ਸਾੜਨਾ ਆ। ਅੱਛਾ ਜੀ, ਸੰਦਰੀ ਨੂੰ ਕ੍ਰੀਚਕ ਦੇ ਨਾਲ ਸਾੜਨਾ। ਅੱਛਾ ਜਾਨ ਸਾਹਿਬ, ਲੰਬੀ ਹੈ ਗੱਲ ਤੇ ਆਪਾਂ ਨੂੰ ਆਪਾਂ ਬ੍ਰੇਕ ਲੈਣੀ ਪੈਣੀ, ਬ੍ਰੇਕ ਬਹੁਤ ਅੱਗੇ ਲੰਘੀ ਤੇ ਜੇ ਤਾਂ ਨੇੜੇ ਹੀ ਆ ਫਿਰ ਆਪਾਂ। ਹਾਂਜੀ, ਅੱਛਾ ਚਲੋ ਠੀਕ ਹੈ ਜੀ, ਤੁਸੀਂ ਹੋਲਡ ਰੱਖਿਓ ਇੱਦਾਂ ਹੀ। ਅਤੇ ਗੱਲ ਜਿਹੜੀ ਅੰਜਾਨ ਸਾਹਿਬ ਦੀ ਥੋੜ੍ਹੀ ਜਿਹੀ ਲੰਬੀ ਔਰ ਗੱਲ ਸੁਣਨ ਵਾਲੀ, ਇਹ ਵਿੱਚ ਬੜਾ ਕੁਝ ਸਿੱਖਣ ਨੂੰ ਮਿਲੇਗਾ, ਪਰ ਫਿਲਹਾਲ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਤੁਹਾਡੀਆਂ ਕਾਲਾਂ ਵੀ ਲਵਾਂਗੇ ਅਤੇ ਥੋੜ੍ਹੀ ਦੇਰ ਅੰਜਾਨ ਸਾਹਿਬ ਨਾਲ ਵੀ ਹੋਰ ਗੱਲ ਕਰਾਂਗੇ, ਦੇਖਦੇ ਰਹੋ ਜਸ ਪੰਜਾਬੀ।
हाजरा जी एक बार फिर मैं माफ़ी चाहता अच्छ गलों सिलसिला बहुत घट रहेगा अंजान साहब अच्छे साढ़े नाल ने उस तो बाद अच्छ विशा भी फिर कोई अपना नहीं बड़ा लंबा चौड़ा रखते अंजान साहब नाल गल करते हैं थोड़ी देर होर जी अंजान साहब माफ़ी चाहते जी ब्रेकां भी काफ़ी लंबिया ने हाँ जी हाँ जी जी हाँ जी अगे जी उन्होंने उन्होंने संस्कार करना सी ते द्रौपदी नूं नाल कहिंदे साड़ना हाँ जी हाँ जी वो फिर खिंच के लई जांदे आ ते भीम नूं फिर पता लग गया ते उहने फिर इशारा कीता ते फिर ये भी कर लैंदी सी उहनूं भी पता लग गया हुण भीम ने आ जाणा दुबारा फिर भीम उठ के जंगल च गया जंगल च इक वड्डा सारा दरख्त पट लिया उहने अच्छा जी दरख्त पट के ते जिद्दर नूं खिंच के लई जांदे संस्कार नूं ते उधर मूहरे भीम सैन आण के खड़ो के ते उहने ललकार दित्ते अच्छा जी ਜਦੋਂ ਲਲਕਾਰ ਦਿੱਤੇ ਤੇ ਦਰੋਪਦੀ ਵੀ ਕਹਿੰਦੀ ਵੀ ਮੇਰਾ ਗੰਧਰਵ ਆ ਗਿਆ ਹੁਣ ਫੇਰ ਨਾ ਕਿ ਉਹ ਦੱਸਿਆ ਨਹੀਂ ਆ ਗਿਆ ਸਾਡੇ ਸਾਹਮਣੇ ਜੀ ਜਦੋਂ ਉਹਦੇ ਅੱਖਾਂ ਚੋਂ ਲਾਲੀ ਦੇਖੀ ਕਿਸੇ ਤੋਂ ਸਹਿਣ ਨਹੀਂ ਹੋਈ ਫਿਰ ਭੱਜਣ ਲੱਗੇ ਅੱਗੇ ਪਿੱਛੇ ਭੀਮ ਨੇ ਵੀ ਕੋਈ ਨਹੀਂ ਜਾਣ ਦਿੱਤਾ ਉਹ ਦਰਖਤ ਹੀ ਖਾਣੀ ਕਿੱਦਾਂ ਕਿ ਸੀ ਉਹਨੇ ਸਾਰੇ ਘੇਰ ਘੇਰ ਕੇ ਜਿੱਥੇ ਅੱਗ ਲਾਈ ਸੀ ਉਹ ਕੱਲੇ ਕੱਲੇ ਕ੍ਰੀਚਕ ਦਾ 100 ਭਰਾ ਸੀਗਾ ਇੱਕ ਦੀ ਬਜਾਏ ਉਹ ਰੁਕੇ ਨਹੀਂ ਤੇ ਉਹ ਭੀਮ ਸੈਨ ਨੇ ਸਾਰੇ ਕੱਲੇ ਫੜ ਫੜ ਕੇ ਸਾਰੇ ਇੱਕ ਦੇ ਨਾਲ ਸਾਰੇ 101 ਸਿਆਲ ਸਾੜ ਦਿੱਤਾ ਜੀ ਜੀ ਇਹ ਅੱਤ ਰੱਬ ਕਦੇ ਕਿਸੇ ਦੇ ਲੱਤ ਨਹੀਂ ਮਾਰਦਾ ਉਹ ਮੱਤ ਮਾਰਦਾ ਕ੍ਰੀਚਕਾਂ ਦੀ ਮੱਤ ਮਾਰ ਲਈ ਉਹਨੇ ਇਹੀ ਜੀ ਇਹ ਤੋਂ ਬੜਾ ਕੁਛ ਸਿੱਖਣ ਨੂੰ ਮਿਲਦਾ ਸਾਡੇ ਲੀਡਰ ਵੀ ਇਹ ਗੱਲ ਸਮਝਣ ਤੇ ਵੀ ਅੱਤ ਜਦੋਂ ਹੁੰਦੀ ਹੈ ਤੇ ਅੱਤ ਦਾ ਜਿਹੜਾ ਅੱਧਕ ਹੁੰਦਾ ਐੜੇ ਦੇ ਉੱਪਰ ਉਹ ਕਦੇ ਟਿੱਪੀ ਕਦੋਂ ਬਣ ਜਾਣਾ ਫਿਰ ਪਤਾ ਨਹੀਂ ਲੱਗਦਾ ਜੀ ਉਹ ਚਲੋ ਤੇ ਅੱਗੇ ਕੋਈ ਸਾਂਝੀਆਂ ਲੈਣਾ ਕਰਨੀਆਂ ਇਹ ਵੀ ਤੁਹਾਡੇ ਨਾਲ ਜ਼ਰੂਰੀ ਆ ਵੀ ਕਿਸ ਪੇ ਖੋਲੂ ਗਠੜੀ ਦੁੱਖੀ ਹੂੰ ਭਰ ਆਈ ਦੁੱਖਾਂ ਦੀ ਭਰੀ ਕਿਹਦੇ ਕੋਲ ਖੋਲੇ ਸਾਰੇ ਏਦਾਂ ਦੇ ਆ ਪਰ ਆਤਮਾ ਦੀ ਫਰਿਆਦ ਆ ਜੀ ਵਨ ਸੋਨੀਆਂ ਜੂਨਾਂ ਚੋਂ ਕੱਢ ਕੇ ਮੈਨੂੰ ਉਹ ਬੰਦਾ ਬਣਾ ਕੇ ਤੁਰ ਗਿਆ ਜੀ ਨੌ ਨਿਧੀਆਂ 18 ਸਿੱਧੀਆਂ ਦੇ ਕੇ ਉੱਤੇ ਉਹ ਖੋਪੜੀ ਪੁੱਠੀ ਟਕਾ ਕੇ ਤੁਰ ਗਿਆ ਜੀ ਪਤੰਦਰ ਬਣਾ ਕੇ ਮੰਦਰ ਆਪ ਅੰਦਰ ਅੱਖ ਬਚਾ ਕੇ ਤੁਰ ਗਿਆ ਮੈਂ ਉਂਸਿਆਂ ਹੀ ਪਾਉਂਦੀ ਰਹੀ ਤੇ ਪਤਾ ਹੀ ਨਹੀਂ ਲੱਗਾ ਉਹ ਕਾਹਦੇ ਆ ਕੇ ਤੁਰ ਗਿਆ ਜੀ ਬਿਲਕੁਲ ਜੀ ਮੈਂ ਤੇਲ ਚੋਣ ਲਈ ਭਾਲਦੀ ਰਹੀ ਉਹ ਖੁੰਡ ਕੁੰਡਾ ਖੜਕਾ ਕੇ ਤੁਰ ਗਿਆ ਮੈਂ ਢੂੰਡਦੀ ਆਲ ਪਤਾਲ ਰਹੀ ਉਹ ਫੇਰੀ ਪਾ ਕੇ ਤੁਰ ਗਿਆ ਜੀ ਮੈਂ ਗੁਣਗਣਾਟ ਪਛਾਣਦੀ ਰਹੀ ਤੇ ਉਹ ਅਲੱਖ ਗੁਜ਼ਾ ਕੇ ਤੁਰ ਗਿਆ ਮੈਂ ਤਾਂ ਝੂਰਦੀ ਰਹੀ ਦੀਦਾਰ ਨੂੰ ਤੇ ਉਹ ਚੇਤਵਨੀ ਲਾ ਕੇ ਤੁਰ ਗਿਆ ਜੀ ਮੈਂ ਸਵਾਵਰ ਵਾਰ ਲੱਭਦੀ ਰਹੀ ਤੇ ਉਹ ਤਾਰਾਂ ਟਣਕਾ ਕੇ ਤੁਰ ਗਿਆ ਜੀ ਮੈਂ ਡੁੱਬੀ ਰਹੀ ਭੁਲੇਖਿਆਂ ਵਿੱਚ ਤੇ ਉਹ ਮੁਸ਼ਕਰਾ ਕੇ ਤੁਰ ਗਿਆ ਜੀ ਮੈਂ ਮਜਲੋ ਮਜਲੀ ਤੁਰਦੀ ਰਹੀ ਤੇ ਉਹ ਮਜਲਾ ਮਕਾ ਕੇ ਤੁਰ ਗਿਆ ਮੈਂ ਫੜਦੀ ਰਹੀ ਪਰਛਾਵਿਆਂ ਨੂੰ ਉਹ ਗੁਫਤੀ ਹਸਾ ਕੇ ਤੁਰ ਗਿਆ ਜੀ ਮੈਂ ਫੜਦੀ ਰਹੀ ਪਰਛਾਵਿਆਂ ਨੂੰ ਗੁਫਤੀ ਹਸਾ ਕੇ ਤੁਰ ਗਿਆ ਮੈਂ ਕਿਕਲੀ ਪਾਪਾ ਭਰਮਾਉਂਦੀ ਰਹੀ ਤੇ ਉਹ ਪੱਲੂ ਘੁਮਾ ਕੇ ਤੁਰ ਗਿਆ ਜੀ ਉਹ ਕਿੱਧਰੋਂ ਆਇਆ ਗਿਆ ਕਿੱਧਰ ਨੂੰ ਉਹ ਸੁੱਤੀ ਕਲਾ ਜਗਾ ਕੇ ਤੁਰ ਗਿਆ ਮੈਂ ਨਾ ਰੋਵਾਂ ਨਾ ਹੱਸਾਂ ਹੁਣ ਕਿਹਨੂੰ ਦੱਸਾਂ ਉਹ ਸੱਖਣੀ ਬਿਠਾ ਕੇ ਤੁਰ ਗਿਆ ਜੀ ਅਣਜਾਣ ਤੇ ਆਸਾਂ ਲਾਈਆਂ ਮੁਕਤੀ ਦੀਆਂ ਤੇ ਉਹ ਹੋਮੇ ਫੜਾ ਕੇ ਤੁਰ ਗਿਆ ਜੀ ਆਸਾਂ ਲਾਈਆਂ ਮੁਕਤੀ ਦੀਆਂ ਉਹ ਹੋਮੇ ਫੜਾ ਕੇ ਤੁਰ ਗਿਆ ਇਹਨਾਂ ਸ਼ਬਦਾਂ ਨਾਲ ਆਪਦਾ ਤੇ ਦਰਸ਼ਕਾਂ ਨੂੰ ਸੀਸ ਝੁਕਾ ਕੇ ਫਤਿਹ ਅਰਜਾ ਜੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬਹੁਤ ਮਿਹਰਬਾਨੀ ਜੀ ਨਾਲ ਨਾਲ ਸਰਦਾਰ ਗਿਆਨ ਸਿੰਘ ਜੀ ਸਵਾਗਤ ਹੈ ਜੀ ਤੁਹਾਡਾ ਬੜੀ ਦੇਰ ਬਾਅਦ ਅੱਜ ਗੱਲ ਹੋ ਰਹੀ ਹੈ ਹਾਂ ਜਗਤਾਰ ਸਿੰਘ ਸਤਿ ਸ੍ਰੀ ਅਕਾਲ ਜੀ ਕਾਫੀ ਦੇਰ ਦੀ ਕਾਲ ਤੇ ਮੈਂ ਨਾ ਜਦੋਂ ਤੁਹਾਡਾ ਫੋਨ ਆਇਆ ਤੁਸੀਂ ਜਗਤਾਰ ਸਿੰਘ ਦੇ ਨਾਮ ਤੇ ਆਇਆ ਮੈਂ ਕਨਫਿਊਜ਼ ਜਾ ਹੋ ਗਿਆ ਮੈਂ ਕਿਹਾ ਵੀ ਤੁਹਾਡਾ ਤਾਂ ਜਾਂ ਐਸ ਜੱਗੀ ਹੁੰਦਾ ਤੇ ਜਾਂ ਇਕੱਲਾ ਜੱਗੀ ਹੁੰਦਾ ਵੀ ਇਹ ਕੋਈ ਹੋਰ ਪਰਸਨ ਨਾ ਹੋਵੇ ਵੀ ਜਦੋਂ ਤੁਸੀਂ ਬੋਲੇ ਤੇ ਫਿਰ ਮੈਂ ਪਛਾਣਿਆ ਤੁਹਾਨੂੰ ਨਹੀਂ ਫਿਰ ਮੈਂ ਕਿਹਾ ਵੀ ਪਤਾ ਕਰਦਾ ਵੀ ਪਤਾ ਕਰਕੇ ਦੱਸਦਾ ਮੈਂ ਸਾਰਿਆਂ ਨੂੰ ਦੱਸ ਨਹੀਂ ਨਹੀਂ ਮੈਂ ਸਭ ਤੋਂ ਜ਼ਿਆਦਾ ਤਾਂ ਮੈਂ ਜਿਹਨੂੰ ਕਹਿੰਦੇ ਜੀ ਸਵਾਗਤ ਤੁਹਾਡਾ ਹੀ ਤੁਸੀਂ ਹਰ ਇੱਕ ਦਾ ਧਿਆਨ ਰੱਖਦੇ ਹੋ ਜੀ ਮੈਂ ਕਹਿੰਦਾ ਉਹਨਾਂ ਕੋਈ
ਪਰਿਵਾਰ ਘਰ ਦੇ ਮੋਢੀ ਬਗੈਰ ਵੱਡਾ ਨਹੀਂ ਇੱਕ ਬਣ ਸਕਦਾ। ਹੁਣ ਤੁਸੀਂ ਸਾਡੇ ਪਰਿਵਾਰ ਦੇ ਮੋਢੀ ਆ। ਨਹੀਂ ਜੀ ਨਹੀਂ ਨਹੀਂ ਜੀ ਹਾਂ ਨਹੀਂ ਨਹੀਂ ਸਾਰਾ ਪਰਿਵਾਰ ਤੁਹਾਡੇ ਮਗਰ ਚੱਲਦਾ ਹੈ ਔਰ ਤੁਸੀਂ ਸਾਰੇ ਪਰਿਵਾਰ ਨੂੰ ਬੜਾ ਜਿਵੇਂ ਕਹਿੰਦੇ ਨਾ ਬੜਾ ਪਿਆਰ ਦਿੰਦੇ ਆ ਤਦੇ ਤਾਂ ਤੁਹਾਡੇ ਤੁਹਾਡੇ ਤੁਹਾਡੀ ਗੱਲ ਹਰ ਇੱਕ ਮੰਨ ਲਈ ਹੈ। ਸਾਨੂੰ ਵਧੀਆ ਲੱਗਦਾ ਜੀ ਜਦੋਂ ਕੋਈ ਪੁੱਛਦਾ ਨਾ ਜੀ ਕਿਸੇ ਕੰਮ ਬਾਰੇ ਕਿਸੇ ਦੇ ਵਧੀਆ ਲੱਗਦਾ। ਐਕਚੁਅਲੀ ਤਾਂ ਤੁਸੀਂ ਛੋਟੀ ਮੋਟੀ ਪ੍ਰੋਬਲਮ ਤਾਂ ਰਹਿੰਦੀ ਆ ਸਰੀਰਾਂ ਨਾਲ ਤੁਹਾਨੂੰ ਪਤਾ ਹੀ ਆ। ਹਾਂਜੀ ਹਾਂਜੀ ਤੇ ਉਹ ਥੋੜੀ ਮੇਰੇ ਅੱਖ 'ਚ ਇਨਫੈਕਸ਼ਨ ਆ ਗਈ ਸੀ ਡਾਕਟਰ ਨੇ ਦੋ ਢਾਈ ਮਹੀਨੇ ਟੀਵੀ ਮੇਰਾ ਦੇਖਣਾ ਹੀ ਬੰਦ ਕਰਤਾ ਸੀ ਪਹਿਲੇ। ਅੱਛਾ ਚਲੋ ਠੀਕ ਹੈ ਚਲੋ ਹਾਂ ਠੀਕ ਮਿਹਰਬਾਨੀ ਜੀ ਬਹੁਤ ਮਿਹਰਬਾਨੀ ਗਿਆਨ ਸਿੰਘ ਬਹੁਤ ਮਿਹਰਬਾਨੀ ਤੁਹਾਡੀ ਜੀ ਸਾਰੇ ਪਰਿਵਾਰ ਦੀ ਬਹੁਤ ਬਹੁਤ ਮਿਹਰਬਾਨੀ ਜਿਹੜਾ ਤੁਹਾਨੂੰ ਪੁੱਛਿਆ ਜੀ। ਥੈਂਕ ਯੂ ਜੀ ਥੈਂਕ ਯੂ ਸਤਿ ਸ੍ਰੀ ਅਕਾਲ ਜੀ ਬਹੁਤ ਮਿਹਰਬਾਨੀ। ਬ੍ਰੇਕ ਇੱਕ ਪਈ ਆ ਬ੍ਰੇਕ ਤੋਂ ਬਾਅਦ ਮੈਨੂੰ ਲੱਗਦਾ ਨਹੀਂ ਸਮਾਂ ਬਚੂਗਾ ਕਿ ਅਸੀਂ ਕਾਲਾਂ ਲੈ ਸਕੀਏ। ਦੇਖਦੇ ਰਹੋ ਜਸ ਪੰਜਾਬੀ ਮਿਲਦੇ ਆ ਬ੍ਰੇਕ। ਪ੍ਰੋਗਰਾਮ ਦਾ ਸਮਾਂ ਤਕਰੀਬਨ ਖਤਮ ਹੈ ਜੀ। ਮੈਂ ਸਾਡੇ ਜਿੰਨੇ ਵੀ ਕਾਲਰ ਹੁੰਦੇ ਨੇ ਲਗਾਤਾਰ ਰੈਗੂਲਰ ਕਾਲਰ ਨੇ ਬਹੁਤ ਸਾਰੇ ਸਾਰਿਆਂ ਕੋਲੋਂ ਮੁਆਫੀ ਚਾਹੁੰਦਾ ਕਿ ਅੱਜ ਅਣਜਾਣ ਸਾਹਿਬ ਦੀ ਗੱਲ ਥੋੜ੍ਹੀ ਲੰਬੀ ਹੋ ਗਈ। ਉਸ ਤੋਂ ਬਾਅਦ ਫਿਰ ਕਾਲਾਂ ਦਾ ਸਮਾਂ ਨਹੀਂ ਬਚਿਆ ਅਤੇ ਕੱਲ੍ਹ ਨੂੰ ਫਿਰ ਅਸੀਂ ਕਿਸੇ ਨਾ ਕਿਸੇ ਵਿਸ਼ੇ 'ਤੇ ਆ ਕੇ ਤੁਹਾਡੇ ਨਾਲ ਗੱਲਬਾਤ ਕਰਾਂਗੇ ਅਤੇ ਕਾਲਾਂ ਲਵਾਂਗੇ ਅਤੇ ਉਮੀਦ ਕਰਦੇ ਹਾਂ ਇਹਦਾ ਪ੍ਰੋਗਰਾਮ ਤੁਹਾਨੂੰ ਠੀਕ ਲੱਗਿਆ ਹੋਊਗਾ। ਅਣਜਾਣ ਸਾਹਿਬ ਦੀਆਂ ਗੱਲਾਂ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ। ਨਾਲ ਦੀ ਨਾਲ ਈਵੈਂਟਸ ਵਗੈਰਾ ਬਹੁਤ ਸਾਰੀਆਂ ਸ਼ੁਰੂ ਹੋ ਗਈਆਂ ਨੇ। ਸ਼ੋਅ ਵਗੈਰਾ ਜਿਹੜੇ ਸਾਡੇ ਹੈਗੇ ਨੇ ਪੰਜਾਬੀਆਂ ਸ਼ੁਰੂ ਹੋ ਗਏ ਨੇ। ਖੇਡ ਮੇਲੇ ਸ਼ੁਰੂ ਹੋ ਗਏ ਨੇ। ਸੋ ਕਿਤੇ ਵੀ ਤੁਸੀਂ ਲਾਈਵ ਕਰਵਾਉਣਾ ਚਾਹੁੰਦੇ ਹੋ, ਰਿਕਾਰਡਿੰਗ ਕਰਵਾਉਣੀ ਚਾਹੁੰਦੇ ਹੋ, ਕੋਈ ਖਬਰ ਦੇਣੀ ਚਾਹੁੰਦੇ ਹੋ, ਕੋਈ ਐਡ ਦੇਣੀ ਚਾਹੁੰਦੇ ਹੋ, ਕੋਈ ਬਿਜ਼ਨਸ ਦੀ ਐਡ ਦੇਣੀ ਚਾਹੁੰਦੇ ਹੋ ਤਾਂ ਜ਼ਰੂਰ ਸੰਪਰਕ ਕਰੋ। ਈਮੇਲ ਕਰੋ jaggi@justbroadcasting.com ਜਾਂ ਫਿਰ info@justbroadcasting.com। ਇਸ ਤੋਂ ਇਲਾਵਾ ਫੇਸਬੁੱਕ, ਟਵਿੱਟਰ ਹੈ ਜੀ। ਨਾਲ ਨਾਲ ਸਾਡੇ ਸਟੂਡੀਓ ਦਾ ਵਟਸਐਪ ਨੰਬਰ ਜਿੱਥੇ ਤੁਸੀਂ ਸਿਰਫ ਟੈਕਸਟ ਮੈਸੇਜ ਕਰ ਸਕਦੇ ਹੋ 7187884900। ਅਤੇ ਮੇਰਾ ਸੈੱਲ ਨੰਬਰ ਤਕਰੀਬਨ ਸਭ ਕੋਲ ਹੈਗਾ 209-450-3362। ਕਿਤੇ ਵੀ ਸੰਪਰਕ ਕਰ ਸਕਦੇ ਹੋ। ਅਖੀਰ ਦੇ ਵਿੱਚ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਖੁਸ਼ ਰਹੋ, ਖੁਸ਼ ਰੱਖੋ, ਰੱਬ ਰਾਖਾ। ਜੀਵੇ ਪੰਜਾਬ, ਜੀਵੇ ਪੰਜਾਬੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਪਾਣੀ ਸਰਬੱਤ ਦਾ ਭਲਾ।